वचन लिखा, पर यदि तुम में से किसी को बुद्धि की घटी हो तो परमेश्वर से, वचन लिखा परमेश्वर तो मंगो, तो यह किसी इंसान तो नहीं प्राप्त हो सकती। क्यों? हाँ जी, वचन च क्यों लिखा कि परमेश्वर तो मंगो? हाँ जी बोलो। यदि किसी के पास कादी कमी होवे, बुद्धि की कमी हो, तो कित तो मंगो भला? फिर परमेश्वर तो मंगो ना। असी पिछले हफ्ते सीखा सी बुद्धि के उत्ते कि नवा जन्म पाए हुए इंसान की दूसरी निशानी यह है कि वह बुद्ध के नाल चलूगा। कहदे नाल? अगर नवा जन्म पाया हुआ इंसान जिहड़ा आ वो अगर बुद्ध के नाल नहीं चलता तो फिर सीधी सीधी गल है भी उन्हें नवा जन्म पाने का जिहड़ा फार्मूला से उन्होंने तो अपना लिया, पर उन्होंने पता ही नहीं सी भी नवा जन्म असल हुंदा की है, इसलिए फिर वह चल पाया। जबकि नवें जन्म का सीधा सीधा अर्थ आ कि असी कायद पा लवेंगे ता कि असी समझिए उस गल्लू, इन्हों इतें रखियो, इन बंद ना करियो, क्योंकि इस तो असं शुरू करा। यशाया नबी की किताब 11 अध्याय की 2 आयत, यशाया नबी की किताब 11 अध्याय वो 2 आयत असं पढ़ा। जी इतों जब मैं वर्षा कटन नहीं कहना, इतों पता लगता वचन कि पढ़ते हैं क्योंकि जो वचन पढ़ते हैं मिनट के मिनट भी नहीं लगन देते, इतने होंगे भी मैं पहला पढ़नी है ना, तो असं क्योंकि बाइबल खोलते नहीं है तो इस करके फिर साढ़े को जल्दी जल्दी निकलती भी नहीं है। देखा नहीं कई बार मंत्री साहब नजे इधर बंद होंगी तो ना उन्हें आयत कड़ी होंगी है। हाँ जी इदा होना चाहिए, बस कही तो सू मिनट पता लगे। सो की लिखा है जी, पढ़ा। यहोवा दा आत्मा उस उत्ते ठहरेगा, परमेश्वर दा आत्मा उदे उत्ते ठहरेगा। नवा जन्म पाए हुए इंसान नू परमेश्वर तो आत्मा प्राप्त होया, जिन्हों होली स्पिरिट कहिंदे, परमेश्वर दा आत्मा। एक ओ आत्मा जिहड़ा मनुख नू रचदे वक्त परमेश्वर ने उदे अंदर रचिया, जिहड़े सारे इंसान जिउंदा आ, जदों ओ आत्मा परमेश्वर कर लैंदा ते मौत हो जांदी है। साढ़े शरीर ते साढ़े शरीर तो आत्मा ते प्राण दा अलग होण नूं मौत दा नाम दिता गया है। जदों ये दो चीज़ां साढ़े विचों निकल जांदियां ते की हुंदा भला? बाकी जो शरीर जिहड़ा उह ही रह जांदा ते उह मिट्टी है ते मिट्टी दे विच मिल जांदा है। सो एक ओ आत्मा जिहड़े सारे असीं जिउंदे आ ते एक ओ आत्मा जिवें सानूं असीं माँ दी कुख दे विच जदों आउंदे आ ते जिवें जिवें साडा शरीर बणदा आ एक समां आउंदा फिर उस शरीर दे अंदर परमेश्वर आत्मा नूं रचदा आ। ਕੀ ਕਰਦਾ ਭਲਾ? ਬਹੁਤਿਆਂ ਨੂੰ ਇਹ ਵੀ ਨਹੀਂ ਪਤਾ ਵੀ ਉਹਨਾਂ ਦਾ ਮਤਲਬ ਹੈਗਾ ਖਰੇ ਆਤਮਾ ਪਹਿਲਾਂ ਹੀ ਬਣਾ ਪਰਮੇਸ਼ੁਰ ਨੇ ਬਣਾਏ ਹੋਏ ਅਤੇ ਪਾਈ ਜਾਂਦਾ। ਪਰਮੇਸ਼ੁਰ ਉਸ ਵਕਤ ਸਮੇਂ ਦੇ ਉੱਤੇ ਰਚਦਾ ਆ ਕਿਉਂਕਿ ਉਹਨੂੰ ਪਹਿਲਾਂ ਸਟੋਰ ਕਰਕੇ ਰੱਖਣ ਦੀ ਕੋਈ ਜ਼ਰੂਰਤ, ਲੇਕਿਨ ਉਹਨੂੰ ਇੰਨਾ ਪਤਾ ਵੀ ਉਹਨੇ ਕਿੰਨੇ ਆਤਮੇ ਬਣਾਉਣੇ ਆ, ਕਿੰਨੇ ਮਨੁੱਖ ਬਣਾਉਣੇ ਉਹਨੂੰ ਇਹ ਪਤਾ ਆ, ਕਿੰਨੇ ਮਨੁੱਖਾਂ ਨੇ ਚ ਆਤਮਾ ਦੀ ਰਚਨਾ ਕਰਨੀ ਉਹਨੂੰ ਇਹ ਵੀ ਪਤਾ ਆ, ਲੇਕਿਨ ਉਹਨੂੰ ਪਹਿਲਾਂ ਤੋਂ ਬਣਾ ਕੇ ਰੱਖਣ ਦੀ ਜ਼ਰੂਰਤ ਜ਼ਰੂਰਤ ਨਹੀਂ ਆ। ਉਹ ਸਾਡੇ ਵਾਂਗੂ ਥੋੜ੍ਹੀ ਆ ਕਿ ਚਲੋ 6-7 ਦਿਨ ਦੀ ਸਬਜ਼ੀ ਬਣਾ ਕੇ ਇੱਕ ਵਾਰੀ ਫਰਿੱਜ 'ਚ ਰੱਖ ਲੈਂਦੇ ਹਾਂ, ਹੈ ਨਾ, ਉਹ ਤੁਰੰਤ ਇੱਦਾਂ ਬਣਾਉਂਦੀ ਕੁਦਰਤ ਰੱਖਦਾ ਹੈ, ਹੈ ਨਾ। ਇਸ ਕਰਕੇ ਉਹਨੂੰ ਆਤਮਿਆਂ ਨੂੰ ਬਣਾ ਕੇ ਅਤੇ ਰੱਖਣ ਦੀ ਜ਼ਰੂਰਤ ਨਹੀਂ ਹੈ। ਜਕਰਿਆ ਨਬੀ ਦੇ 'ਚ ਇਹਦਾ ਅਸੀਂ ਜ਼ਿਕਰ ਪੜ੍ਹਦੇ ਹਾਂ ਕਿ ਪਰਮੇਸ਼ੁਰ ਜਿਹੜਾ ਆਤਮਾ ਦਾ ਰਚਣ ਵਾਲਾ। ਸੋ ਪਰਮੇਸ਼ੁਰ ਦਾ ਵਚਨ ਦਾ ਦੇ ਮੁਤਾਬਕ ਅਸੀਂ ਦੇਖਦੇ ਹਾਂ ਕਿ ਜਦੋਂ ਸਾਡੀ ਸਰੀਰਕ ਵੀ ਜਨਮ ਹੁੰਦਾ ਉਹ ਵੀ ਇੱਕ ਸਮੇਂ ਦੇ ਉੱਤੇ ਪਰਮੇਸ਼ੁਰ ਸਾਡੇ ਅੰਦਰ ਕੀ ਰਚਦਾ ਹੈ? ਆਤਮਾ ਨੂੰ ਰਚਦਾ ਹੈ। ਸੋ ਪਰਮੇਸ਼ੁਰ ਸਾਡੇ ਜਿਵੇਂ ਸਰੀਰ ਦੇ ਵਿੱਚ ਆਤਮਾ ਦੀ ਰਚਨਾ ਕਰਦਾ, ਉਸੇ ਤਰ੍ਹਾਂ ਜਦੋਂ ਅਸੀਂ ਨਵਾਂ ਜਨਮ ਪਾਉਂਦੇ ਹਾਂ ਅਤੇ ਨਵੇਂ ਜਨਮ ਦੇ ਵਿੱਚ ਵੀ ਆਤਮਾ ਦਾ ਸਾਨੂੰ ਪ੍ਰਾਪਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਇਹ ਜਨਮ ਹੈ ਉਸੇ ਤਰ੍ਹਾਂ ਉਹ ਜਨਮ ਹੈ, ਇਸ ਜਨਮ ਦੇ ਵਿੱਚ ਵੀ ਆਤਮਾ ਦੀ ਜ਼ਰੂਰਤ ਆ, ਉਸ ਜਨਮ ਦੇ ਵਿੱਚ ਵੀ ਆਤਮਾ ਦੀ ਜ਼ਰੂਰਤ ਆ। ਨਵੇਂ ਜਨਮ ਵਿੱਚ ਜਿਹੜਾ ਆਤਮਾ ਮਿਲਦਾ ਆ ਉਹਨੂੰ ਪਵਿੱਤਰ ਆਤਮਾ ਕਿਹਾ ਜਾਂਦਾ, ਪਰਮੇਸ਼ੁਰ ਦਾ ਆਤਮਾ।
ਪਹਿਲਾਂ ਅਸੀਂ ਸੰਸਾਰ ਦੇ ਲਈ ਜਨਮੇ ਹਾਂ, ਸੰਸਾਰ ਦੀ ਤਰ੍ਹਾਂ ਜਨਮੇ ਹਾਂ, ਫਿਰ ਜਦੋਂ ਅਸੀਂ ਨਵਾਂ ਜਨਮ ਪਾਉਂਦੇ ਹਾਂ ਪਰਮੇਸ਼ੁਰ ਦੀ ਵੱਲੋਂ ਅਤੇ ਪਰਮੇਸ਼ੁਰ ਦੇ ਲਈ ਜਨਮਦੇ ਹਾਂ। ਅਤੇ ਜਦੋਂ ਪਰਮੇਸ਼ੁਰ ਦੇ ਲਈ ਸਾਡਾ ਜਨਮ ਹੁੰਦਾ ਆ ਉਦੋਂ ਪਰਮੇਸ਼ੁਰ ਸਾਨੂੰ ਆਪਣਾ ਆਤਮਾ ਦਿੰਦਾ ਹੈ। ਇਹ ਆਤਮਾ ਜਦੋਂ ਦਿੰਦਾ ਆ ਤਾਂ ਇਸ ਆਤਮਾ ਦੇ ਬਾਰੇ ਲਿਖਿਆ ਆ ਪਰਮੇਸ਼ੁਰ ਦਾ ਆਤਮਾ ਉਸ ਉੱਤੇ ਠਹਿਰੇਗਾ। ਇਹ ਪ੍ਰਭੂ ਯਿਸੂ ਮਸੀਹ ਦੇ ਲਈ ਵੀ ਸਾਰੀਆਂ ਗੱਲਾਂ ਆ, ਪਰ ਨਾਲ ਨਾਲ ਇਹ ਸਾਡੇ ਲਈ ਵੀ ਹੈ, ਕਿਉਂਕਿ ਸਾਨੂੰ ਪਰਮੇਸ਼ੁਰ ਜਦੋਂ ਦੇਖਦਾ ਆ ਅਤੇ ਮਸੀਹ ਯਿਸੂ ਵਾਂਗੂ ਹੀ ਦੇਖਦਾ ਆ, ਔਰ ਉਹ ਚਾਹੁੰਦਾ ਕਿ ਅਸੀਂ ਮਸੀਹ ਯਿਸੂ ਦੀ ਸੂਰਤ ਬਣੀ। ਅਤੇ ਮਸੀਹ ਯਿਸੂ ਕਿਹਦੀ ਸੂਰਤ ਆ? ਪਰਮੇਸ਼ੁਰ ਦੀ। ਮਸੀਹ ਯਿਸੂ ਦੀ ਸੂਰਤ ਬਣਨਾ ਮਤਲਬ ਪਰਮੇਸ਼ੁਰ ਦੀ ਸੂਰਤ ਬਣਨਾ। ਸੋ ਪਰਮੇਸ਼ੁਰ ਨੇ ਸਾਨੂੰ ਆਤਮਾ ਦਿੱਤਾ ਆ, ਅਤੇ ਆਤਮਾ ਜੇ ਦਿੱਤਾ ਹੈ, ਜੇ ਅਸੀਂ ਦਾਅਵਾ ਕਰਦੇ ਹਾਂ ਸਾਨੂੰ ਆਤਮਾ ਮਿਲਿਆ। ਗੈਰ ਜ਼ਬਾਨ ਸਿਰਫ ਜਿਹੜੀ ਆ ਇਹ ਮਿਲੇ ਹੋਏ ਪਵਿੱਤਰ ਆਤਮਾ ਦੀ ਖਾਲੀ ਇੱਕ ਨਿਸ਼ਾਨੀ ਦਾ ਕਰਕੇ ਨਹੀਂ ਅਸੀਂ ਕਹਿ ਸਕਦੇ ਕਿ ਸਾਨੂੰ ਆਤਮਾ ਮਿਲ ਗਿਆ ਹੈ, ਕਿਉਂਕਿ ਵਚਨ 'ਚ ਲਿਖਿਆ ਦੁਸ਼ਟ ਆਤਮੇ ਵੀ ਗੈਰ ਜ਼ਬਾਨ ਬੋਲਦੇ। ਇਹਦਾ ਮਤਲਬ ਫਿਰ ਅਸੀਂ ਗੈਰ ਜ਼ਬਾਨ ਨੂੰ ਲੈ ਕੇ ਨਹੀਂ ਆਤਮਾ ਮਿਲੇ ਦਾ ਦਾਅਵਾ ਕਰ ਸਕਦੇ, ਲੇਕਿਨ ਅਸੀਂ ਗੈਰ ਜ਼ਬਾਨ ਨੂੰ ਇਨਕਾਰ ਵੀ ਨਹੀਂ ਕਰ ਸਕਦੇ, ਉਹਦੀ ਵਿਰੋਧਤਾ ਅਤੇ ਉਹਦੀ ਮੁਖਾਲਫਤ ਵੀ, ਅਸੀਂ ਗੈਰ ਜ਼ਬਾਨ ਦਾ ਇਨਕਾਰ ਵੀ ਨਹੀਂ ਕਰ ਸਕਦੇ। ਗੈਰ ਜ਼ਬਾਨ ਦਾ ਹੋਣਾ ਜ਼ਰੂਰੀ ਆ, ਇਹਦੇ ਵਿੱਚ ਆਰਾਧਨਾ ਕਰਨਾ ਜ਼ਰੂਰੀ ਆ, ਇਹਦੇ ਵਿੱਚ ਪ੍ਰਾਰਥਨਾ ਕਰਨਾ ਜ਼ਰੂਰੀ ਆ, ਇਹਨੂੰ ਅਸੀਂ ਰੱਦ ਨਹੀਂ ਕਰਦੇ, ਲੇਕਿਨ ਨਾਲ ਨਾਲ ਇਹ ਦੇਖਣਾ ਆ ਵੀ ਫਿਰ ਅਸੀਂ ਕਿੱਦਾਂ ਪਛਾਣੀਏ। ਕਿਉਂਕਿ ਕਈ ਵਾਰੀ ਬੰਦੇ ਕਹਿੰਦੇ ਯਾਰ ਵਚਨ ਨੇ ਸਾਨੂੰ ਚੱਕਰ ਜਿਹੇ 'ਚ ਪਾਇਆ ਹੋਇਆ ਹੈ ਨਾ, ਵੀ ਜੇ ਕੋਈ ਗੈਰ ਜਵਾਨ ਬੋਲਦਾ ਦੂਜਾ ਬੰਦਾ ਉਹਨੂੰ ਰੱਦ ਕਰਨ ਲਈ ਕਹਿੰਦਾ ਨਹੀਂ ਨਹੀਂ ਗੈਰ ਜਵਾਨ ਜਦੋਂ ਬੋਲਦਾ ਤਾਂ ਬੰਦੇ ਤੈਨੂੰ ਪਵਿੱਤਰ ਆਤਮਾ ਮਿਲਿਆ, ਦੂਜਾ ਕਹਿੰਦਾ ਨਹੀਂ ਤੂੰ ਗੈਰ ਜਵਾਨ ਨਹੀਂ ਬੋਲਦਾ ਤੈਨੂੰ ਪਵਿੱਤਰ ਆਤਮਾ ਨਹੀਂ ਮਿਲਿਆ। ਸੋ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਜਾਂਦੇ ਆ ਅਤੇ ਫਿਰ ਉਹ ਇੱਕ ਦੂਜੇ ਨਾਲ ਬਹਿਸ ਕਰਦੇ, ਨਿਚੋੜ ਕੋਈ ਨਿਕਲਦਾ ਨਹੀਂ ਆ, ਕਿਉਂਕਿ ਜਿਹਨੂੰ ਮਿਲਿਆ ਆ ਉਹ ਗੈਰ ਜ਼ਬਾਨ ਅਤੇ ਉਹ ਕਹਿੰਦਾ ਵੀ ਮੈਂ ਤਾਂ ਠੀਕ ਹਾਂ, ਜਿਹਨੂੰ ਨਹੀਂ ਮਿਲਿਆ ਉਹ ਵੀ ਬੱਚਨ ਦਾ ਉਦਾਹਰਣ ਦੇ ਕੇ ਦੱਸ ਦਿੰਦਾ ਆ ਵੀ ਜਿਹੜਾ ਪਵਿੱਤਰ ਆਤਮਾ ਦਾ ਜਿਹੜਾ ਸਿਸਟਮ ਆ ਉਹਦੇ 'ਚ ਨਵੇਂ ਜਨਮ ਦੇ ਜਦੋਂ ਅਸੀਂ ਗੌਰ ਨਾਲ ਪੜ੍ਹਦੇ ਹਾਂ ਅਤੇ ਫਿਰ ਲਿਖਿਆ ਵੀ ਇਹ ਜਿਹੜੀ ਗੈਰ ਜ਼ਬਾਨ ਹੈ ਇਹ ਬੇਵਿਸ਼ਵਾਸਿਆਂ ਦੇ ਲਈ ਦਿੱਤੀ ਗਈ ਹੈ। ਤੋ ਕਹਿੰਦੇ ਸਾਨੂੰ ਵਿਸ਼ਵਾਸ ਹੈ ਕਿ ਸਾਨੂੰ ਗੈਰ ਜ਼ਬਾਨ ਦੀ ਫਿਰ ਜ਼ਰੂਰਤ ਨਹੀਂ ਆ, ਲੇਕਿਨ ਉਹ ਜੇ ਕਹਿੰਦੇ ਕਿ ਵੀ ਗੈਰ ਜ਼ਬਾਨ ਦੀ ਜ਼ਰੂਰਤ ਨਹੀਂ ਉਹ ਵੀ ਗਲਤ ਆ, ਠੀਕ ਆ, ਕਿਉਂਕਿ ਇਹ ਵੀ ਉਹਦਾ ਇੱਕ ਹਿੱਸਾ ਆ। ਲੇਕਿਨ ਅਸੀਂ ਸਿਸਟਮ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਇਕੱਠਿਆਂ ਕਰਕੇ ਦੇਖਣਾ ਹੈ, ਫਿਰ ਉਹ ਪੂਰੀ ਗੱਲ ਦਾ ਸਾਡੇ 'ਤੇ ਪ੍ਰਕਾਸ਼ਨ ਹੁੰਦਾ। ਕਿਸੇ ਗੱਲ ਦੇ ਵਿੱਚ ਇਜਾਫਾ ਨਹੀਂ ਕਰ ਸਕਦੇ, ਕਿਸੇ ਗੱਲ ਨੂੰ ਅਸੀਂ ਘਟਾ ਵੀ ਸਕਦੇ ਘਟਾ ਵੀ ਸਕਦੇ ਨਹੀਂ ਆ। ਹੁਣ ਜਦੋਂ ਪਰਮੇਸ਼ੁਰ ਦਾ ਆਤਮਾ ਮਿਲਿਆ ਅਤੇ ਉਹਦੀ ਪਹਿਚਾਣ ਆ ਵੀ ਗੈਰ ਜ਼ਬਾਨ ਇਨਸਾਨ ਬੋਲਦਾ ਆ, ਕਈ ਇਹਨੂੰ ਸਵਰਗੀ ਭਾਸ਼ਾ ਕਹਿ ਦਿੰਦੇ, ਕਈ ਫਰਿਸ਼ਤਿਆਂ ਦੀ ਭਾਸ਼ਾ ਕਹਿ ਦਿੰਦੇ ਆ, ਲੇਕਿਨ ਇੱਕ ਐਸੀ ਜ਼ਬਾਨ ਆ ਜਿਹੜਾ ਇਨਸਾਨ ਬੋਲਦਾ ਆ, ਔਰ ਉਹਦੇ ਵਿੱਚ ਜਿਹੜੀ ਪ੍ਰਾਰਥਨਾ ਕਰਦਾ ਉਹਨੂੰ ਲੈ ਕੇ ਹੀ ਕਈ ਲੋਕ ਫਿਰ ਉਸੇ ਕਲੀਸਿਆ 'ਚ ਹੁੰਦੇ ਆ ਜਿਹਨਾਂ ਨੂੰ ਖੁਦਾ ਨੇ ਉਸ ਜ਼ਬਾਨ ਨੂੰ ਸਮਝਣ ਦੀ ਤੌਫੀਕ ਬਖਸ਼ੀ ਹੁੰਦੀ ਹੈ ਅਤੇ ਉਹ ਫਿਰ ਟ੍ਰਾਂਸਲੇਸ਼ਨ ਕਰਕੇ ਕਲੀਸਿਆ ਨੂੰ ਦੱਸਦੇ ਆ ਵੀ ਖੁਦਾ ਅੱਜ ਕਿਹੜੀ ਗੱਲ ਕਰਨੀ ਚਾਹੁੰਦਾ ਜਾਂ ਇਸ ਇਹਦੇ ਦੁਆਰਾ ਕੀ ਖੁਦਾ ਕਹਿ ਰਿਹਾ ਹੈ। ਲੇਕਿਨ ਸੰਸਾਰ ਦੇ ਵਿੱਚ ਬਹੁਤ ਘੱਟ ਕਲੀਸਿਆਵਾਂ ਜਿਹਨਾਂ ਵਿੱਚ ਐਸਾ ਲੋਕ ਪਾਏ ਜਾਂਦੇ। ਸੋ ਇਹਦਾ ਮਤਲਬ ਇਹਦਾ ਅਸੀਂ ਇਨਕਾਰ ਨਹੀਂ ਕਰ ਸਕਦੇ, ਲੇਕਿਨ ਨਾਲ ਨਾਲ ਸਮਝਣਾ ਨਵੇਂ ਜਨਮ ਦੇ ਵਿੱਚ ਜਦੋਂ ਅਸੀਂ ਕਹਿੰਦੇ ਕਿ ਸਾਨੂੰ ਪਾਕ ਰੂਹ ਮਿਲ ਗਿਆ ਅਤੇ ਫਿਰ ਇਹ ਦੇਖਣਾ ਵੀ ਮੈਂ ਗੈਰ ਜ਼ਬਾਨ ਬੋਲਦਾ, ਪਰ ਗੈਰ ਜ਼ਬਾਨ ਬੋਲਣ ਦੇ ਨਾਲ ਨਾਲ ਮੇਰੇ ਵਿੱਚ ਆ 6 ਕੁਆਲਿਟੀਆਂ ਵੀ ਹੈਗੀਆਂ। ਜੇ ਤਾਂ 6 ਕੁਆਲਿਟੀਆਂ ਹੈਗੀਆਂ ਤਾਂ ਫਿਰ ਸਮਝ ਲਓ ਸਭ ਕੁਛ ਠੀਕ ਆ, ਅਤੇ ਜੇ 6 ਕੁਆਲਿਟੀਆਂ ਨੇਗੀਆਂ ਤਾਂ ਫਿਰ ਸਾਨੂੰ ਵਿਚਾਰ ਕਰਨਾ ਪੈਣਾ ਵੀ ਕਿਤੇ ਫਿਰ ਉਹੀ ਗੱਲ ਤਾਂ ਨਹੀਂ ਵੀ ਲਿਖਿਆ ਵੀ ਗੈਰ ਜ਼ਬਾਨ ਅਤੇ ਦੁਸ਼ਟ ਆਤਮੇ ਵੀ ਬੋਲਦੇ, ਅਤੇ ਜਾਂ ਮੈਂ ਕਿਸੇ ਟਾਈਮ ਜਦੋਂ ਮਿਲਿਆ ਸੀ ਉਦੋਂ ਮੈਂ ਠੀਕ ਸੀਗਾ, ਲੇਕਿਨ ਬਾਅਦ ਵਿੱਚ ਮੈਂ ਬਣਿਆ ਰਿਹਾ ਨਹੀਂ ਆ, ਅਤੇ ਹੁਣ ਫਿਰ ਉਹ ਜਿਹੜਾ ਜਿੱਦਾਂ ਦੱਸਿਆ ਸੀਗਾ ਖੁਦਾ ਦੇ ਦਾਸ ਨੇ ਵੀ ਇਹ ਫਿਰ ਇੱਦਾਂ ਹੀ ਚੱਲਦਾ ਹੈ ਜਿੱਦਾਂ ਟੇਪ ਰਿਕਾਰਡ ਨਹੀਂ ਹੋ ਜਾਂਦੀ, ਵੀ ਆਵਾਜ਼ ਰਿਕਾਰਡ ਹੋ ਜਾਂਦੀ ਜਦੋਂ ਮਰਜ਼ੀ ਫਿਰ ਲਾ ਲਓ ਅਤੇ ਫਿਰ ਉਸੇ ਤਰ੍ਹਾਂ ਹੀ ਬੋਲਦੀ ਹੈ, ਅਤੇ ਉਹ ਸਾਡੇ ਅੰਦਰ ਹੀ ਫਿਰ ਰਿਕਾਰਡਿੰਗ ਹੋ ਜਾਂਦੀ ਆ ਅਤੇ ਅਸੀਂ ਫਿਰ ਸਾਰੀ ਜ਼ਿੰਦਗੀ ਬੋਲਦੇ ਤਾਂ ਰਹਿੰਦੇ ਹਾਂ, ਜਦੋਂ ਰਾਤ ਆਉਂਦੀ ਹੈ ਸਾਨੂੰ ਲੱਗਦਾ ਵੀ ਭਰਪੂਰੀ ਜੀ ਆਈ ਹੈ, ਲੇਕਿਨ ਉਹ ਗੁੰਮਰਾਹ ਕਰਨ ਵਾਲਾ ਜਿਹੜਾ ਰੂਹ ਆ ਸਾਨੂੰ ਇਸੇ ਚੱਕਰ ਦੇ ਵਿੱਚ ਫਿਰ ਗੁੰਮਰਾਹ ਕਰੀ ਰੱਖਦਾ ਸਾਰੇ ਜੀਵਨ, ਅਤੇ ਸਾਨੂੰ ਪਤਾ ਨਹੀਂ ਲੱਗਦਾ ਫਿਰ ਅਸੀਂ ਗੁੰਮਰਾਹ ਕਰਨ ਵਾਲੇ ਰੂਹ ਦੇ ਵਸ ਵਿੱਚ ਹਾਂ ਜਾਂ ਪਰਮੇਸ਼ੁਰ ਦੀ ਅਗਵਾਈ ਦੇ ਵਿੱਚ ਚੱਲਦੇ ਹਾਂ। ਅਤੇ ਉਹਦੀਆਂ ਨਿਸ਼ਾਨੀਆਂ ਵੀ ਅੱਗੇ ਜਾ ਕੇ ਅਸੀਂ ਦੇਖਾਂਗੇ, ਪਰਮੇਸ਼ੁਰ ਦੀ ਜੇ ਅਸੀਂ ਅਗਵਾਈ 'ਚ ਚੱਲਦੇ ਉਹਦੀਆਂ ਵੀ ਨਿਸ਼ਾਨੀਆਂ ਹੈ, ਯਾਨੀ ਕਿ ਐਸੀ ਕੋਈ ਗੱਲ ਨਹੀਂ ਜਿਹੜੇ ਬੰਦੇ ਕਹਿੰਦੇ ਸਾਨੂੰ ਚੱਕਰ 'ਚ ਪਾਇਆ ਪਰਮੇਸ਼ੁਰ ਨੇ ਕਿਹਦੇ ਚੱਕਰ 'ਚ ਕੁਝ ਨਹੀਂ ਪਾਇਆ, ਉਹਨੇ ਇਕੱਲੀ ਇਕੱਲੀ ਗੱਲ ਖੋਲ੍ਹ ਖੋਲ੍ਹ ਕੇ ਸਾਨੂੰ ਦੱਸੀ ਬਿਸ਼ਰਤੇ ਸਾਨੂੰ ਵਚਨ ਦਾ ਗਿਆਨ ਹੋਵੇ। ਉਹ ਤਾਂ ਜਗ੍ਹਾ ਜਗ੍ਹਾ ਸਾਡੇ ਨਾਲ ਵਚਨ ਦੇ ਵਿੱਚ ਗੱਲ ਕਰਦਾ ਰਹਿੰਦਾ, ਤੈਨੂੰ ਇਸ ਤਰ੍ਹਾਂ ਚੱਲਣਾ, ਤੈਨੂੰ ਇਸ ਤਰ੍ਹਾਂ ਚੱਲਣਾ, ਤੈਨੂੰ ਇਸ ਤਰ੍ਹਾਂ ਚੱਲਣਾ, ਉਹਨੇ ਲਿਖ ਕੇ ਦੇਤਾ ਸਾਡੀ ਨਜਾਤ ਦੇ ਨਾਲ ਸੰਬੰਧਿਤ ਸਾਰੀਆਂ ਗੱਲਾਂ ਸਾਨੂੰ ਲਿਖ ਕੇ ਦਿੱਤੀਆਂ, ਇਸ ਤੋਂ ਪਰੇ ਹੁਣ ਕੋਈ ਗੱਲ ਨਹੀਂ, ਇਹਦੇ ਵਿੱਚ ਹੀ ਜੀਵਨ ਛੁਪਿਆ ਹੋਇਆ।
ਸੋ ਹੁਣ ਦੇਖਣਾ ਅਸੀਂ ਨਵੇਂ ਜਨਮ ਦੇ ਵਿੱਚ ਅਸੀਂ ਬੁੱਧੀ ਦੇ ਉੱਤੇ ਵਿਚਾਰ ਕਰਦੇ ਸੀਗੇ ਅਤੇ ਦੇਖਾਂਗੇ ਨਵੇਂ ਜਨਮ ਦੀਆਂ ਨਿਸ਼ਾਨੀਆਂ ਦੇ ਵਿੱਚ ਪਰਮੇਸ਼ੁਰ ਦਾ ਆਤਮਾ ਦਾ ਨਵਾਂ ਜਨਮ ਪਾਏ ਦੇ ਉੱਤੇ ਠਹਿਰਨਾ ਬੜਾ ਜ਼ਰੂਰੀ ਹੈ। ਇਹ ਨਿਸ਼ਾਨੀ ਹੈ ਅਤੇ ਜਦੋਂ ਅਸੀਂ ਕਹਿ ਦਈਏ ਵੀ ਸਾਨੂੰ ਪਰਮੇਸ਼ੁਰ ਦਾ ਆਤਮਾ ਮਿਲਿਆ ਅਤੇ ਫਿਰ ਦੇਖਣਾ ਵੀ ਪਰਮੇਸ਼ੁਰ ਦੇ ਆਤਮਾ ਦੇ ਨਾਲ ਬਾਕੀ ਛੇ ਚੀਜ਼ਾਂ ਵੀ ਸਾਡੇ 'ਚ ਆ ਗਈਆਂ ਪੜ੍ਹਾਂਗੇ ਜੀ। ਹਾਂਜੀ ਰੁਕਾ ਰੁਕ ਕੇ ਪੜ੍ਹਾਂਗੇ ਜੀ ਕਿਹੜਾ ਕਿਹੜਾ ਪਰਮੇਸ਼ੁਰ ਦਾ ਆਤਮਾ ਉਹਦੇ ਉੱਤੇ ਠਹਿਰੇਗਾ। ਹੁਣ ਜਿੰਨੇ ਬਿਲੀਵ ਕਰਦੇ ਵੀ ਸਾਨੂੰ ਪਰਮੇਸ਼ੁਰ ਦਾ ਆਤਮਾ ਮਿਲਿਆ ਹੱਥ ਖੜੇ ਕਰੋ, ਜਿਹੜਾ ਮਿਲਿਆ ਖਾਸ ਖੜੇ ਕਰੋ ਨਾ, ਤੁਸੀਂ ਜਗ੍ਹਾ ਨਹੀਂ ਜਾਣੇ ਤੁਹਾਨੂੰ ਤੇਰਾ ਤੁਹਾਨੂੰ ਵਿਸ਼ਵਾਸ ਨਹੀਂ ਮਿਲਿਆ ਫਿਰ ਤੁਹਾਡਾ ਨਵਾਂ ਜਨਮ ਹੀ ਨਹੀਂ ਹੋਇਆ ਜੇ ਪਰਮੇਸ਼ੁਰ ਦੇ ਆਤਮੇ ਤੋਂ ਬਿਨਾਂ ਨਵਾਂ ਜਨਮ ਹੀ ਨਹੀਂਗਾ। ਪਰਮੇਸ਼ੁਰ ਦਾ ਇਹ ਆਤਮਾ ਨਹੀਂ ਨਾ ਮਿਲਿਆ, ਬਿਨਾਂ ਉਹਦੇ ਆਤਮਾ ਤੋਂ ਤੁਸੀਂ ਬਪਤਿਸਮੇ ਤੱਕ ਪਹੁੰਚ ਹੀ ਨਹੀਂ ਸਕਦੇ। ਜਿੰਨੀ ਦੇਰ ਤੱਕ ਆਤਮਾ ਕਲਾਮ ਦਾ ਬੀਜ ਰਹਿ ਕੇ ਤੁਹਾਡੇ ਅੰਦਰ ਨਹੀਂ ਨਾ ਆਉਂਦਾ ਉਨੀ ਦੇਰ ਤੱਕ ਤੁਸੀਂ ਤੌਬਾ ਹੀ ਨਹੀਂ ਕਰ ਸਕਦੇ, ਤੁਸੀਂ ਆਪਣੇ ਪਾਪ ਦਾ ਇਨਕਾਰ ਹੀ ਨਹੀਂ ਕਰ ਸਕਦੇ। ਇਸ ਕਰਕੇ ਹੁਣ ਜਿੰਨਿਆਂ ਨੇ ਬਪਤਿਸਮਾ ਲਿਆ ਹੋਇਆ ਕਹੋ ਸਾਨੂੰ ਆਤਮਾ ਮਿਲਿਆ ਆ, ਕੌਨਫੀਡੈਂਸ ਦੇ ਨਾਲ ਕਹੋ ਸਾਨੂੰ ਆਤਮਾ। ਜੇ ਤੁਹਾਨੂੰ ਆਤਮਾ ਮਿਲਿਆ ਸੀ ਤਾਂ ਬਪਤਿਸਮੇ ਦੀ ਸੂਰਤ ਤੱਕ ਤੁਸੀਂ ਪਹੁੰਚਿਆ, ਜੇ ਆਤਮਾ ਨਾ ਮਿਲਦਾ ਤੁਸੀਂ ਕਦੇ ਵੀ ਬਪਤਿਸਮਾ ਲੈਣ ਲਈ ਤਿਆਰ ਨਹੀਂ ਹੁੰਦੇ ਕਿਉਂਕਿ ਕਲਾਮ ਦਾ ਬੀਜ ਨਹੀਂ ਆਇਆ ਤੁਹਾਡੇ ਅੰਦਰ। ਅਤੇ ਜੇ ਕਲਾਮ ਦਾ ਬੀਜ ਨਹੀਂ ਆਇਆ ਫਿਰ ਕਿਹੜੀ ਤਾਕਤ ਸੀ ਜਿਹਨੇ ਤੁਹਾਡੇ ਕੋਲ ਇਕਰਾਰ ਕਰਾਇਆ ਸੀ ਕਿ ਤੁਸੀਂ ਕੋਈ ਗੁਨਾਹਗਾਰ ਆ? ਬਿਨਾਂ ਪਾਕ ਰੂਹ ਆਏ ਤੋਂ ਬੰਦਾ ਮੰਨਣ ਲਈ ਤਿਆਰ ਹੀ ਨਹੀਂ ਹੋ ਸਕਦਾ, ਮੈਂ ਗੁਨਾਹਗਾਰ ਕੌਣ ਮੰਨਦਾ? ਨਿਆਣੇ ਨਹੀਂ ਛੋਟੇ ਛੋਟੇ ਮੰਨਦੇ, ਉਹ ਕਹਿੰਦੇ ਨਹੀਂ ਮੈਂ ਥੋੜ੍ਹੀ ਤੋੜਿਆ ਉਹਨੇ ਤੋੜਿਆ, ਫਿਰ ਉਹ ਕਹਿੰਦਾ ਨਹੀਂ ਇਹਨੇ ਤੋੜਿਆ, ਨਹੀਂ ਮੈਂ ਟੁੱਟਾ ਮੇਰੇ ਤੋਂ ਸੀਗਾ ਧੱਕਾ ਇਹਨੇ ਦਿੱਤਾ ਸੀ, ਹਨਾ ਜਾਣੀ ਕਿ ਮੰਨਣਾ ਮੰਨਣਾ ਨਹੀਂ ਹੈ। ਕਹਿਣ ਤੋਂ ਮੁਰਾਦ ਆ ਵੀ ਜਿੰਨੀ ਦੇਰ ਤੱਕ ਪਵਿੱਤਰ ਆਤਮਾ ਕਲਾਮ ਦਾ ਬੀਜ ਲੈ ਕੇ ਆਉਂਦਾ ਨਹੀਂ ਬੰਦਾ ਇਕਰਾਰ ਕਰਨ ਦੇ ਲਈ ਤਿਆਰ ਹੀ ਨਹੀਂ ਹੋ ਸਕਦਾ, ਮੈਂ ਕੀ ਹਾਂ ਭਲਾ? ਉਹ ਆਪਣੀ ਗਲਤੀ ਮੰਨਣ ਲਈ ਤਿਆਰ ਹੀ ਨਹੀਂ ਹੋ ਸਕਦਾ, ਉਹ ਆਪਣੇ ਪਾਪ ਨੂੰ ਮੰਨਣ ਲਈ ਤਿਆਰ ਹੀ ਹੋ ਸਕਦਾ, ਫਿਰ ਪਾਪ ਨੂੰ ਇਕੱਲਾ ਮੰਨਣਾ ਵੀ ਛੱਡਣਾ ਵੀ ਹੈ ਅਤੇ ਬਿਨਾਂ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਤਾਂ ਹੋ ਹੀ ਨਹੀਂ ਸਕਦਾ। ਸੋ ਇਹਦਾ ਮਤਲਬ ਜਦੋਂ ਅਸੀਂ ਇਹ ਧੜੇ ਦਾ ਸਵਾਲ ਕਰਦੇ ਹਾਂ ਜਿਹਨਾਂ ਤੌਬਾ ਕਰਕੇ ਬਪਤਿਸਮਾ ਲਿਆ ਕਿਆ ਕਰੋ, ਅਸੀਂ ਆਤਮਾ ਪ੍ਰਾਪਤ ਕੀਤਾ ਆ, ਉਹ ਵੱਖਰੀ ਗੱਲ ਅਸੀਂ ਚੱਲ ਨਹੀਂ ਪਾਏ ਬਾਅਦ 'ਚ, ਠੀਕ ਹੈ? ਅਤੇ ਜੇ ਨਹੀਂ ਚੱਲ ਪਾਏ ਤਾਂ ਉਹਦੇ ਲਈ ਵਚਨ ਸਾਨੂੰ ਹੌਸਲਾ ਦਿੰਦਾ ਹੈ ਵੀ ਕੋਈ ਗੱਲ ਨਹੀਂ, ਧਰਮੀ ਕਹਿੰਦਾ ਸੱਤ ਵਾਰੀ ਵੀ ਡਿੱਗੇ ਤਾਂ ਮੈਂ ਉਹਨੂੰ ਕੀ ਕਰੂੰਗਾ ਭਲਾ, ਹੈ ਨਾ? ਅਤੇ ਗੁਨੇਗਾਰ ਡਿੱਗ ਪਿਆ ਤਾਂ ਫਿਰ ਉਹ ਡਿੱਗਿਆ ਹੀ ਡਿੱਗਿਆ ਹੀ ਰਹੂਗਾ। ਸੋ ਇਸ ਕਰਕੇ ਸਾਨੂੰ ਪਰਮੇਸ਼ੁਰ ਇਹ ਦਿਲਾਸਾ ਵੀ ਦਿੰਦਾ ਹੈ ਕੋਈ ਗੱਲ ਨਹੀਂ, ਜੇ ਕਿਸੇ ਵਜ੍ਹਾ ਕਰਕੇ ਤੁਸੀਂ ਅਜੇ ਤੱਕ ਵੀ ਨਹੀਂ ਨਾ ਚੱਲ ਪਾਏ ਤਾਂ ਵੀ ਕੋਈ ਗੱਲ ਨਹੀਂ, ਅੱਜ ਵੀ ਜੇ ਤੁਸੀਂ ਉਹਦੀ ਜਹੋਵਾ ਪਰਮੇਸ਼ੁਰ ਦੀ ਆਵਾਜ਼ ਨੂੰ ਸੁਣੋ ਅਤੇ ਮਨਾਂ ਨੂੰ ਕਠੋਰ, ਅਤੇ ਜੇ ਨਹੀਂ ਚੱਲ ਪਾਏ ਕੋਈ ਗੱਲ ਨਹੀਂ ਗੀ, ਪਰ ਅਸੀਂ ਅੱਗਿਓਂ ਚੱਲ ਸਕਦੇ ਹਾਂ ਅਜੇ ਕਿਉਂਕਿ ਮਰੇ ਨਹੀਂ ਹੈ, ਅਤੇ ਜਦੋਂ ਤੱਕ ਸਾਡੇ ਅੰਦਰ ਜੂਣ ਦੇ ਸਾਹ ਚੱਲਦੇ ਆ ਸਾਡੇ ਕੋਲ ਇੱਕ ਆਸ ਆ, ਇਸ ਤੋਂ ਪਹਿਲਾਂ ਇਹ ਸਾਹ ਨਿਕਲ ਜਾਣ ਉਸ ਆਸ ਨੂੰ ਅਸੀਂ ਤਕੜਾਈ ਦੇ ਨਾਲ ਫੜੀ ਰੱਖੀਏ ਅਤੇ ਉਸ ਆਸ ਦੇ ਅਨੁਸਾਰ ਅਸੀਂ ਆਪਣੇ ਜੀਵਨ ਨੂੰ ਚਲਾਈਏ। ਹੁਣ ਅਸੀਂ ਜਦੋਂ ਸਵਾਲ ਇਹ ਕਰੀਏ ਨਾ, ਹਾਂਜੀ ਤੁਸੀਂ ਆਤਮਾ ਤੁਹਾਨੂੰ ਪ੍ਰਾਪਤ ਹੋਇਆ ਅਤੇ ਤੁਸੀਂ ਕਿਹਾ ਕਰੋ ਕਿ ਆਤਮਾ ਸਾਨੂੰ ਪ੍ਰਾਪਤ ਹੋਇਆ, ਕਿਉਂਕਿ ਬਿਨਾਂ ਆਤਮਾ ਦੀ ਮਨਸ਼ਾ ਤੋਂ ਤੁਸੀਂ ਤੌਬਾ ਕਰ ਹੀ ਨਹੀਂ ਸੀ ਸਕਦੇ, ਠੀਕ ਹੈ? ਹੁਣ ਅੱਗੇ ਆ ਗਈ ਗੱਲ ਵੀ ਇਹ ਮਿਲਿਆ, ਇਹਦੇ ਨਾਲ ਮਿਲਿਆ ਸੀ ਅਤੇ ਫਿਰ ਹੁਣ ਚੈੱਕ ਕਰੋ ਬੀਤੇ ਸਮੇਂ ਦੇ ਉੱਤੇ ਵੀ ਅਤੇ ਅੱਜ ਦੀ ਡੇਟ ਦੇ ਵਿੱਚ ਵੀ ਆਪਣੇ ਜੀਵਨ ਦੇ ਵਿੱਚ ਚੈੱਕ ਕਰੋ ਕਿ ਆਤਮਾ ਮਿਲਿਆ ਅਤੇ ਅਸੀਂ ਗੈਰ ਜ਼ਬਾਨ ਵੀ ਬੋਲਦੇ ਹਾਂ, ਪਰ ਕਿ ਜਿਹੜੀ ਅੱਗੇ ਗੱਲ ਲਿਖੀ ਆ ਉਹ ਸਾਡੇ ਜੀਵਨ ਦੇ ਵਿੱਚ ਹੈਗੀ ਆ ਕਿ ਨਹੀਂ ਹੈਗੀ? ਜੇ ਤਾਂ ਹੈਗੀ ਫਿਰ ਓਕੇ ਆ, ਹਾਂਜੀ ਪੜ੍ਹਾਂਗੇ ਜੀ ਅੱਗੇ। ਨਹੀਂ ਉੱਪਰ ਉੱਪਰਲੀ ਪਹਿਲੀ ਪਹਿਲੀ ਗੱਲ ਦੋ ਗੱਲਾਂ ਪੈਂਦੀਆਂ ਪੜ੍ਹੋ। ਹਾਂਜੀ ਕਿਹੜਾ ਆਤਮਾ ਭਲਾ? ਜਿਹੜਾ ਕਹਿੰਦਾ ਮੈਨੂੰ ਪਰਮੇਸ਼ੁਰ ਦਾ ਆਤਮਾ ਮਿਲਿਆ ਆ ਉਹਨੂੰ ਪਰਮੇਸ਼ੁਰ ਦੇ ਆਤਮਾ ਦੇ ਨਾਲ ਨਾਲ ਬੁੱਧ ਅਤੇ ਸਮਝ ਦਾ ਆਤਮਾ ਵੀ ਮਿਲਿਆ। ਇੰਗਲਿਸ਼ 'ਚ ਕੀ ਕਹਿੰਦੇ? ਵਿਜ਼ਡਮ ਅਤੇ ਅੰਡਰਸਟੈਂਡਿੰਗ ਕਿ ਨੌਲੇਜ? ਹਾਂਜੀ ਵਿਜ਼ਡਮ ਅਤੇ ਹਾਂਜੀ ਅੰਡਰਸਟੈਂਡਿੰਗ ਵੀ ਕਈ ਜਗ੍ਹਾ 'ਤੇ ਅੰਡਰਸਟੈਂਡਿੰਗ ਹੈ ਮੇਰਾ ਹੈ, ਕਈ ਜਗ੍ਹਾ 'ਤੇ ਟਰਾਂਸਲੇਸ਼ਨਾਂ ਦੇ ਵਿੱਚ ਚੱਕਰ ਆ ਅਤੇ ਉਹ ਮਿਲਦੇ ਜੁਲਦੀ ਗੱਲ ਨਹੀਂ, ਅਸੀਂ ਸਮਝ ਲਵਾਂਗੇ ਇਹਨੂੰ ਕੀ ਹੈ ਬੜਾ ਵਿਜ਼ਡਮ ਅਤੇ ਅੰਡਰਸਟੈਂਡਿੰਗ, ਹੈ ਨਾ? ਜੇ ਅਸੀਂ ਕਹਿੰਦੇ ਵੀ ਸਾਨੂੰ ਪਰਮੇਸ਼ੁਰ ਦਾ ਆਤਮਾ ਮਿਲਿਆ ਲੇਕਿਨ ਜੇ ਸਾਡੇ ਅੰਦਰ ਵਿਜ਼ਡਮ ਅਤੇ ਅੰਡਰਸਟੈਂਡਿੰਗ ਨਹੀਂ ਹੈਗੀ ਤਾਂ ਫਿਰ ਸਾਨੂੰ ਮੁੜ ਵਿਚਾਰ ਕਰਨਾ ਪੈਣਾ, ਕੀ ਕਰਨਾ ਪੈਣਾ ਭਲਾ? ਹੁਣ ਇਹ ਅਸੀਂ ਤਾਂ ਹੁਣ ਬੜਾ ਦਾਅਵਾ ਕਰਨਾ ਸੀ, ਹੁਣ ਇਹ ਵੀ ਮੰਨਣ 'ਚ ਆ ਰਿਹਾ ਨਹੀਂ ਸਾਡੇ ਬੁੱਧ ਸਾਡੇ ਕੋਲ ਘੱਟ ਆ, ਹੈ ਨਾ? ਇਹਦੀ ਵੀ ਨਿਸ਼ਾਨੀਆਂ ਦੱਸਦੇ, ਬੁੱਧ ਘੱਟੇ ਦੀ ਘੱਟ ਦੀ ਵੀ ਨਿਸ਼ਾਨੀਆਂ ਨਾਲ ਨਾਲ ਦੱਸਾਂਗੇ ਕਿਹੜਾ ਕਿਹੜਾ ਦੇ ਕੋਲ ਬੁੱਧ ਘੱਟ ਆ। ਆ ਤੁਸੀਂ ਦੇਖੋ ਆਪਣੇ, ਆ ਮੈਂ ਹੁਣ ਬੋਲ ਰਿਹਾ ਨਾ ਅਤੇ ਇਹਦੇ 'ਤੇ ਕਈ ਲੋਕਾਂ ਨੇ ਕੀਤਾ ਹੋਣਾ, ਠਹਿਰ ਤੁਹਾਨੂੰ ਦਿਖਾਉਣਾ ਇੱਥੇ ਪੜ੍ਹੋ ਜੀ, ਮੈਂ ਸ਼ੁਰੂ ਕੀਤਾ ਵਚਨ
ਤੇ ਮੈਂ ਤੁਹਾਨੂੰ ਸਮਝਾਉਣ ਦੇ ਲਈ ਕਹਿ ਰਿਹਾ। ਇਹ ਭਾਈ ਅਸਲਨ ਜਵੇਦ ਨੇ ਲਿਖਿਆ ਪ੍ਰੇਜ਼ ਦਾ ਲੋਰਡ, ਠੀਕ ਹੈ ਜੀ। ਉਸ ਤੋਂ ਬਾਅਦ ਕੁਛ ਵਾਚ ਕਰ ਰਿਹਾ, ਕੁਛ ਨੇ ਲਾਈਕ ਕੀਤਾ, ਕੁਛ ਨੇ ਹਾਲੇਲੂਇਆ ਲਿਖਿਆ, ਕਿਸੇ ਨੇ ਜੈਮਸੀ ਕੀ ਲਿਖਿਆ। ਅਤੇ ਇੱਥੇ ਵੈਸੇ ਕਾਫੀ ਸਮਝਦਾਰੀ ਦਿਖਾਈ ਗਈ ਆ। ਜ਼ਿਆਦਾਤਰ ਕੀ ਆ, ਅੱਜ ਕੱਲ੍ਹ ਔਨਲਾਈਨ ਦਾ ਦੌਰ ਚੱਲ ਰਿਹਾ ਆ, ਲੋਕ ਅੰਨੇ ਵਾਹ ਥੱਲੇ ਲਾਈਕ ਕਰ ਰਹੇ ਹੁੰਦੇ, ਅੰਨੇ ਵਾਹ ਥੱਲੇ ਹਾਲੇਲੂਇਆ, ਅੰਨੇ ਵਾਹ ਆਮਿਨ ਦੀਆਂ ਝੜੀਆਂ ਲਾਈਆਂ ਹੁੰਦੀਆਂ। ਅਗਲਾ ਵਚਨ ਗਲਤ ਸੁਣਾ ਰਿਹਾ ਆ, ਵਚਨ ਬਾਈਬਲ ਤੋਂ ਬਾਹਰ ਸੁਣਾ ਰਿਹਾ ਆ। ਥੱਲੇ ਕੀ ਹੋ ਰਿਹਾ ਭਲਾ? ਆਮੀਨ ਆਮੀਨ ਆਮੀਨ, ਕੀ ਇਹਦਾ ਮਤਲਬ ਭਲਾ ਕੀ ਕੱਢਾਂਗੇ ਅਸੀਂ? ਵੀ ਉਹ ਤਾਂ ਮੂਰਖ ਜਿਹੜਾ ਵਚਨ ਤੋਂ ਬਾਹਰ ਜਾ ਕੇ ਕੰਮ ਕਰ ਹੀ ਰਿਹਾ ਆ, ਤੁਸੀਂ ਵੱਡੇ ਮੂਰਖ ਹੋ ਕਿਉਂਕਿ ਤੁਹਾਨੂੰ ਵਚਨ ਦਾ ਗਿਆਨ ਨਹੀਂ, ਅਤੇ ਤੁਸੀਂ ਬਿਨਾਂ ਸ਼ੁੱਧ ਬੁੱਧ ਤੋਂ ਕੀ ਕਰ ਰਹੇ ਹੋ ਭਲਾ? ਤੁਸੀਂ ਕੀ ਕਹਿ ਰਹੇ ਹੋ? ਆਮੀਨ, ਇਹਦਾ ਮਤਲਬ ਜੋ ਕੁਛ ਉਹ ਕਹਿ ਰਿਹਾ ਆ, ਜਿਹੜੀ ਪਰਮੇਸ਼ੁਰ ਦੇ ਖਿਲਾਫ ਦੇ ਵਿੱਚ ਜਾ ਕੇ ਉਹ ਕੰਮ ਕਰ ਰਿਹਾ ਹੈ, ਜਿਹੜੀ ਪਰਮੇਸ਼ੁਰ ਦੇ ਖਿਲਾਫ ਬੁਰਾਈ ਕਰ ਰਿਹਾ, ਜਿਹੜਾ ਪਰਮੇਸ਼ੁਰ ਦੇ ਖਿਲਾਫ ਗੁਨਾਹ ਕਰ ਰਿਹਾ, ਤੁਸੀਂ ਉਹਦੇ ਨਾਲ ਮਿਲ ਕੇ ਉਸ ਚੀਜ਼ 'ਤੇ ਮੋਹ ਲਾ ਰਹੇ ਹੋ, ਅਸੀਂ ਵੀ ਇਸ ਗੁਨਾਹ ਦੇ ਵਿੱਚ ਸ਼ਾਮਲ ਹਾਂ। ਹੈ ਪਰਮੇਸ਼ੁਰ ਜਿੱਦਾਂ ਕਹਿੰਦਾ ਇੱਦਾਂ ਹੀ ਹੋਵੇ। ਆਮੀਨ ਦਾ ਮਤਲਬ ਕੀ ਆ? ਜੋ ਕਿਹਾ ਗਿਆ ਇਸੇ ਤਰ੍ਹਾਂ ਹੀ ਹੋਵੇ। ਅਸੀਂ ਥੱਲੇ ਲੈਦੇ ਇਹ ਅਸੀਂ ਕਿਉਂ ਕਰਦੇ ਭਲਾ? ਬੁੱਧ ਦਾ ਕੀ ਹੈ? ਬੁੱਧ ਦਾ ਕੀ ਹੈ? ਕੀ ਸਿੱਖਿਆ ਸੀ ਪਿਛਲੀ ਵਾਰੀ? ਬੁੱਧ ਦਾ ਹੋਣਾ ਨਵੇਂ ਜਨਮ 'ਚ ਕਿੰਨਾ ਅਹਿਮ ਹੈ ਕਿ ਅਸੀਂ ਇਕੱਲੀ ਇਕੱਲੀ ਚੀਜ਼ ਨੂੰ ਵਾਚ ਸਕੀਏ, ਇਕੱਲੀ ਇਕੱਲੀ ਚੀਜ਼ ਨੂੰ, ਇਕੱਲੀ ਇਕੱਲੀ ਚੀਜ਼ ਨੂੰ ਪਰਖ ਸਕੀਏ, ਇਕੱਲੀ ਇਕੱਲੀ ਚੀਜ਼ ਨੂੰ ਵਚਨ ਦੇ ਨਾਲ ਮਿਲਾ ਮਿਲਾ ਕੇ ਦੇਖ ਸਕੀਏ ਕਿ ਇੱਦਾਂ ਹੀ। ਜਿੱਦਾਂ ਅੱਜ ਜਿਹੜੀ ਗੱਲ ਕਹੀ ਹੈ, ਕਈ ਲੋਕਾਂ ਦੇ ਲਈ ਇਹ ਨਵੀਂ ਗੱਲ ਹੋਣੀ ਹੈ, ਅਤੇ ਕਈਆਂ ਨੂੰ ਜਿਹਨਾਂ ਨੇ ਉਹ ਬਰੀਕੀ ਨਾਲ ਨਹੀਂ ਪੜਿਆ, ਉਹਨਾਂ ਕਹਿੰਦਾ ਨਹੀਂ ਨਹੀਂ ਇਹ ਤਾਂ ਆਪਣੇ ਕੋ ਆਟਾ ਸੱਟਾ ਲਾ ਕੇ ਕਹਿ ਗਿਆ ਵੀ ਪਰਮੇਸ਼ੁਰ ਆਤਮਾ ਨੂੰ ਰਚਦਾ ਆ, ਹੈ ਨਾ। ਕਈਆਂ ਨੂੰ ਜਿਹਨਾਂ ਨੂੰ ਨਹੀਂ ਗਿਆ ਅਤੇ ਉਹਨਾਂ ਨੇ ਇਹਦੇ ਉੱਤੇ ਹੋ ਸਕਦਾ ਕਈ ਆ ਕੇ ਵਿੱਚ ਕਮੈਂਟ ਵੀ ਕਰਨਗੇ ਬਾਅਦ 'ਚ ਗਾਂਹ ਜਾ ਕੇ ਵੀ ਨਹੀਂ ਜੀ ਤੁਸੀਂ ਰੋਂਗ ਹੋ, ਉਹਨਾਂ ਨੇ ਫਟਾ ਲਿਖ ਦੇਣਾ ਰੋਂਗ, ਉਹਨਾਂ ਨੇ ਵਿਚਾਰ ਨਹੀਂ ਕਰਨਾ ਮੇਰੇ ਨਾਲ। ਅਤੇ ਜਦੋਂ ਬਾਅਦ 'ਚ ਮੈਂ ਬਾਈਬਲ 'ਚ ਰੈਫਰੈਂਸ ਦੇਣਾ ਫਿਰ ਉਹਨਾਂ ਕਹਿਣਾ ਫਿਰ ਚੁੱਪ ਕਰ ਦੇਣਾ, ਮਤਲਬ ਕਹਿੰਦਾ ਭਾ ਫਿਰ ਵੀ ਪਬਲਿਕਲੀ ਆ ਕੇ ਬੇਇੱਜ਼ਤੀ ਕਰ ਦੇਣੀ, ਪਬਲਿਕਲੀ ਮੰਨਣਾ ਨਹੀਂ ਬਾਅਦ 'ਚ ਉਹਨਾਂ ਨੇ, ਹੈ ਨਾ। ਅਤੇ ਇਹ ਸਭ ਹੁੰਦਾ ਕਿਉਂ ਭਲਾ? ਇਸ ਲਈ ਆ ਕਿਉਂਕਿ ਅਸੀਂ ਦਾਵਾ ਤਾਂ ਕਰਦੇ ਸਾਨੂੰ ਪਾਕਰੂ ਮਿਲਿਆ, ਪਰ ਜੇ ਪਾਕਰੂ ਮਿਲਿਆ ਤਾਂ ਫਿਰ ਸਾਨੂੰ ਬੁੱਧ ਮਿਲੀ ਆ, ਅਤੇ ਜੇ ਬੁੱਧ ਮਿਲੀ ਆ ਤਾਂ ਬੁੱਧ ਦੀ ਪ੍ਰਾਪਤੀ ਕਰਕੇ ਅਸੀਂ ਕਿਸੇ ਵੀ ਗੱਲ ਨੂੰ ਬਿਨਾਂ ਸੋਚੇ ਸਮਝੇ ਆਮੀਨ ਨਹੀਂ ਕਹਿ ਸਕਦੇ, ਅਸੀਂ ਕਿਸੇ ਵੀ ਬਿਨਾਂ ਗੱਲ ਨੂੰ ਸੋਚੇ ਸਮਝੇ ਹਾਲੇਲੂਇਆ ਨਹੀਂ ਕਹਿ ਸਕਦੇ, ਅਸੀਂ ਕਿਸੇ ਵੀ ਗੱਲ ਦੇ ਉੱਤੇ ਰੱਬਾ ਤੇਰਾ ਸ਼ੁਕਰ ਨਹੀਂ ਕਹਿ ਸਕਦੇ। ਅਗਲਾ ਸਭ ਕੁਛ ਗਲਤ ਇੰਤਜ਼ਾਮ 'ਚ ਜਾ ਰਿਹਾ, ਤਾਂ ਅਸੀਂ ਕੀ ਕਹਿੰਦੇ ਹਾਂ? ਹਾਲੇ ਪਿੱਛੇ ਕਿਸੇ ਨੇ ਕੁਆਲੀ ਗਾਈ ਹੈ ਤਾਂ ਕੁਆਲੀ ਗਾਉਣ ਤੋਂ ਪਹਿਲਾਂ ਦੱਸ ਰਿਹਾ, ਮਤਲਬ ਵੀ ਰੱਬ ਦੀਆਂ ਬਰਕਤਾਸ਼ਾਂ ਤੋਂ ਕੁਆਲੀ ਗਾਈ ਹੈ ਤਾਂ ਉਹ ਤੋਂ ਪਹਿਲਾਂ ਦੱਸ ਰਿਹਾ ਜੀ। ਵੀ ਵਚਨ 'ਚ ਲਿਖਿਆ ਜੀ ਮੇਰੇ ਭੈਣ ਦੇ ਭਾਈ ਉਹਨੇ ਸੈਲੀਆਂ ਨਾਲ ਕੀਤਾ, ਇਹ ਕੀਤਾ, ਉਹ ਕੀਤਾ, ਹੁਣ ਵਚਨ 'ਚ ਸਾਨੂੰ ਵੀ ਨਾਲ ਉਹਨੇ ਵਾਅਦਾ ਕੀਤਾ, ਮੰਗੋ ਤਾਂ ਤੁਹਾਨੂੰ ਦਿੱਤਾ ਜਾਊਗਾ। ਅਤੇ ਅੱਜ ਤੁਸੀਂ ਜਿਹੜੇ ਭਰਾ ਮੇਰੇ ਭੈਣਾਂ ਮੇਰੀਆਂ ਜਿਹੜੀਆਂ ਇਸ ਕੁਆਲੀ ਨੂੰ ਸੁਣਗੇ, ਹੁਣ ਸਾਰਿਆਂ ਨੇ ਬਸ ਅੱਜ ਦਿਲ ਦੇ ਉੱਤੇ ਹੱਥ ਰੱਖ ਕੇ ਪਰਮੇਸ਼ੁਰ ਕੋਲ ਮੰਗਣਾ ਆ। ਅੱਜ ਤੁਸੀਂ ਜੋ ਕੁਛ ਵੀ ਪਰਮੇਸ਼ੁਰ ਕੋਲ ਮੰਗੋ ਤੁਹਾਨੂੰ ਪਰਮੇਸ਼ੁਰ ਦੇਣ ਜਾ ਰਿਹਾ, ਪਿੱਛੇ ਲੋਕ ਖੱਪ ਪਾ ਰਹੇ ਹਾਲੇਲੂਇਆ। ਭਲਾ ਕੱਲ੍ਹ ਦੀ ਨੋਟ ਮਿਲਣ ਵਾਲੇ ਨਾ, ਹੁਣ ਛਾਲ ਬਾਰਿਸ਼ ਹੋਣੀ ਆ ਨੋਟਾਂ ਦੀ, ਇਹ ਆਏ ਇਸ ਕਰਕੇ ਵੀ ਉਹਨਾਂ ਨੂੰ ਕੀ ਮਿਲੇ ਭਲਾ? ਕੁਛ ਬਿਮਾਰ ਆਏ ਉਹਨਾਂ ਨੂੰ ਲੱਗਿਆ ਵੀ ਅੱਜ ਸਾਨੂੰ ਕੀ ਮਿਲਣੀ ਭਲਾ? ਚੰਗਿਆਈ ਮਿਲਣੀ, ਉਹ ਵੀ ਬੋਲੇ ਹਾਲੇਲੂਇਆ। ਅਤੇ ਜਿਹਨਾਂ ਕੋਲ ਵਚਨ ਸਿੱਖ ਲਓ ਫਿਰ ਉਹਨਾਂ ਦਾ ਮੂਲ ਕਿੱਦਾਂ ਹੋ ਜਾਂਦਾ ਭਲਾ? ਬੁੱਧ ਦਾ ਘਾਟਾ ਅਤੇ ਬੱਚੇ ਕੀ ਪੜਿਆ ਭਲਾ? ਜੇ ਤੇਰੇ ਕੋਲ ਬੁੱਧ ਦਾ ਘਾਟਾ ਆ ਤੇ ਪਰਮੇਸ਼ੁਰ ਦੇ ਕੋਲੋਂ ਮੰਗ, ਉਹ ਤੈਨੂੰ ਬਿਨਾਂ ਉਲਾਮੇ ਤੋਂ, ਉਹ ਤੇ ਫਿਰ ਕਹਿਣ ਡਿਆ ਮੰਗ ਲਾ। ਤੇ ਅਸੀਂ ਮੰਗਣ ਕੀ ਡਏ ਹਾਂ ਭਲਾ? ਅਸੀਂ ਬੁੱਧ ਨਹੀਂ ਮੰਗਦੇ, ਅਸੀਂ ਬੁੱਧ ਮੰਨ ਲਓ ਤੁਹਾਡੇ ਘਰ ਦੇ ਵਿੱਚ ਇੱਕ ਬੁੱਧਹੀਣ ਬੱਚੇ ਨੇ ਜਨਮ ਲਿਆ, ਰਾਈਟ? ਤੁਸੀਂ ਉਸ ਬੱਚੇ ਦੇ ਨਾਂ ਦੇ ਉੱਤੇ ਖਰਬਾਂ ਰੁਪਈਏ ਦੀ ਪ੍ਰੋਪਰਟੀ ਕਰ ਦਿੰਦੇ, ਉਹਦੇ ਪੈਦਾ ਹੁੰਦੇ ਸਾਰ ਹੀ, ਉਹਦੇ ਕਿਸੇ ਕੰਮ ਦੀ ਹੈਗੀ? ਹਾਂਜੀ, ਇੱਕ ਬੁੱਧਹੀਣ ਬੱਚੇ ਨੂੰ ਤੁਸੀਂ ਜੱਜ ਦੀ ਕੁਰਸੀ ਉੱਤੇ ਬਿਠਾ ਦਿੰਦੇ ਹੋ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਪਾਊਗਾ? ਹਾਂਜੀ, ਜਾਣੀ ਕਿ ਬੁੱਧਹੀਣ ਵਿਅਕਤੀ ਦਾ ਇਹ ਹਾਲ ਆ ਵੀ ਸੰਸਾਰ ਦਾ ਸਭ ਕੁਛ ਵੀ ਉਹਦੇ ਕੋਲ ਹੋਵੇ, ਉਹਨੂੰ ਉਹ ਸੰਭਾਲ ਹੀ ਨਹੀਂ ਸਕਦਾ। ਇਹ ਸਰੀਰਕ ਗੱਲ ਅਸੀਂ ਕੀਤੀ ਹੈ ਨਾ, ਹੁਣ ਆਤਮਾ ਵਿੱਚ ਚਲ ਜਾਂਦੇ ਹਾਂ। ਜਿਵੇਂ ਇੱਕ ਸਰੀਰਕ ਤੌਰ ਦੇ ਉੱਤੇ ਇੱਕ ਬੁੱਧੀਹੀਨ ਇਨਸਾਨ ਇੰਨਾ ਅਸਹਾਇ ਹੈ,
ਉਸੇ ਤਰ੍ਹਾਂ ਆਤਮਾ ਦੇ ਵਿੱਚ ਵੀ ਉਹਦਾ ਉਹੋ ਹੀ ਹਸ਼ਰ ਆ ਜੇ ਉਹ ਬੁੱਧੀ ਤੋਂ ਕੰਮ ਜੇ ਉਹ ਬੁੱਧੀ ਤੋਂ ਕੰਮ ਨਹੀਂ ਲੈਂਦਾ ਤੇ ਅੱਜ ਕੀ ਹੈ ਲੋਕਾਂ ਨੇ ਉਹ ਸੁਣਦੇ ਆ ਝੜੀ ਲੱਗੀ ਹੋਈ ਤੁਹਾਨੂੰ ਮੈਂ ਕਹਿ ਦੱਸਿਆ ਫੇਸਬੁੱਕ 'ਤੇ ਯੂਟਿਊਬ 'ਤੇ ਬੜੇ ਬੜੇ ਹੁਣ ਇਹਨਾਂ ਦਿਨਾਂ 'ਚ ਨਵੇਂ ਨਵੇਂ ਉੱਠੇ ਆ ਜਿਹੜੇ ਮਤਲਬ ਬੜੇ ਬੜੇ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਉਹ ਹੁਣ ਕਲੀਸੀਆਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਵੀ ਇਹ ਗਿਆਨ ਤਾਂ ਬੜਾ ਵੱਡਾ ਵੱਡਾ ਦੱਸਣ ਡੇ ਆ ਉਹਨਾਂ ਨੂੰ ਇਹ ਨਹੀਂ ਪਤਾ ਆਇਆ ਕਿੱਥੋਂ ਉਹ ਸੋਚਦੇ ਵੀ ਪਾਸਟਰ ਬੜਾ ਭਗਤੀਵਾਨ ਆ ਬੜਾ ਤਪਸਵੀ ਆ ਵਾਕਿਆ ਬੜਾ ਰੱਬ ਦਾ ਜ਼ਬਰਦਸਤ ਬੰਦਾ ਆ ਨਹੀਂ ਤਾਂ ਇਹ ਗੱਲਾਂ ਤਾਂ ਕਦੀ ਸੁਣੀਆਂ ਨਹੀਂ ਸੀ ਏਡੀਆਂ ਏਡੀਆਂ ਸਟੱਡੀ ਬਾਈਬਲਾਂ ਬਣ ਚੁੱਕੀਆਂ ਜਿਨ੍ਹਾਂ ਵਿੱਚ ਉਹਨਾਂ ਨੇ ਮਤਲਬ ਗਾਂ ਦੀਆਂ ਗੱਲਾਂ ਕੀਤੀਆਂ ਹੋਈਆਂ ਉਹਨਾਂ ਸਟੱਡੀ ਬਾਈਬਲਾਂ ਨੂੰ ਪੜ੍ਹ ਕੇ ਤੁਹਾਡੇ ਅੱਗੇ ਆ ਕੇ ਉਹਦਾ ਇੱਕ ਸਬਜੈਕਟ ਬਣਾ ਕੇ ਤੁਹਾਨੂੰ ਪੇਸ਼ ਕਰਦੇ ਆ ਅਤੇ ਤੁਸੀਂ ਉਹਨੂੰ ਇਹਨਾਂ ਦੀ ਬੁੱਧੀ ਅਤੇ ਇਹਨਾਂ ਦਾ ਗਿਆਨ ਸਮਝ ਕੇ ਤੁਸੀਂ ਕਹਿੰਦੇ ਵੀ ਨਹੀਂ ਪਰਮੇਸ਼ੁਰ ਦੀ ਬੜੀ ਇਹਦੇ ਉੱਤੇ ਕੀ ਹੈ ਭਲਾ ਕਿਰਪਾ ਆ ਲੇਕਿਨ ਅਸੀਂ ਜਿਹੜੇ ਉਹਨਾਂ ਬਾਈਬਲਾਂ ਦੇ ਬਾਰੇ 'ਚ ਵੀ ਜਾਣਦੇ ਹਾਂ ਸਾਨੂੰ ਮਿੰਟ 'ਚ ਪਤਾ ਲੱਗ ਜਾਂਦਾ ਕਿਹੜੀ ਬਾਈਬਲ 'ਚੋਂ ਪ੍ਰਚਾਰ ਕਰ ਰਿਹਾ ਕਿਹੜੀ ਸਟੱਡੀ ਬਾਈਬਲ 'ਚੋਂ ਇਹ ਪ੍ਰਚਾਰ ਕਰ ਰਿਹਾ ਸਾਨੂੰ ਮਿੰਟ 'ਚ ਪਤਾ ਲੱਗ ਜਾਂਦਾ ਕਿਉਂਕਿ ਸਾਨੂੰ ਪਤਾ ਆ ਉਹ ਬਾਈਬਲਾਂ ਜਿਹਨਾਂ ਨੂੰ ਸੰਸਾਰ ਦੇ 'ਚ ਐਡੀ ਮਹੱਤਤਾ ਵੀ ਮਿਲੀ ਆ ਉਹਨਾਂ ਹੀ ਬਾਈਬਲਾਂ ਨੂੰ ਪੜ੍ਹ ਕੇ ਜਿਹੜੇ ਆਤਮਾ ਵਿੱਚ ਚੱਲਣ ਵਾਲੇ ਲੋਕ ਸੀ ਉਹਨਾਂ ਨੇ ਦੱਸ ਦਿੱਤਾ ਆ ਕਿ ਇਹ ਜਿਹੜੀਆਂ ਸਟੱਡੀ ਬਾਈਬਲਾਂ ਹੈਗੀਆਂ ਇਹਨਾਂ ਦੇ ਉੱਤੇ ਵੀ ਯਕੀਨ ਨਾ ਕਰਿਓ ਕਿਉਂ ਕਿਉਂਕਿ ਆਹ ਜਿਹੜੀ 61 ਕਿਤਾਬਾਂ ਦੀ ਬਾਈਬਲ ਲਿਖੀ ਹੋਈ ਨਾ ਇਹ ਪਰਮੇਸ਼ੁਰ ਨੇ ਆਪਣੇ ਨਬੀਆਂ ਦੇ ਦੁਆਰਾ ਆਪਣੇ ਸੰਤਾਂ ਦੇ ਦੁਆਰਾ ਆਪਣੇ ਰਸੂਲਾਂ ਦੇ ਦੁਆਰਾ ਆਪਣੇ ਆਤਮਾ ਦੇ ਦੁਆਰਾ ਉਹਨਾਂ ਦੇ ਦੁਆਰਾ ਲਿਖਾਈ ਹੈ ਇਹਨੂੰ ਲੈ ਲੈ ਕੇ ਬਾਅਦ 'ਚ ਉਹਨੇ ਸਟੱਡੀ ਬਾਈਬਲਾਂ ਬਣਾਈਆਂ ਫਿਰ ਉਹਦਾ ਯਾਨੀ ਕਿ ਬਸ ਬਾਈਬਲ ਇੱਕੋ ਹੀ ਆ ਉਹਨਾਂ ਨੂੰ ਬਾਅਦ 'ਚ ਲੈ ਕੇ ਉਹਨਾਂ ਨੇ ਐਤਾਂ ਨੂੰ ਲੈ ਕੇ ਅਤੇ ਜੋੜ ਜੋੜ ਕੇ ਉਹਨਾਂ ਦੇ ਸਾਰਾ ਸਿਸਟਮ ਰੈਫਰੈਂਸ ਨਾਲ ਲਾ ਲਾ ਕੇ ਅਤੇ ਸਟੱਡੀ ਬਾਈਬਲ ਬਣਾ ਦਿੱਤੀ ਹੁਣ ਉਹਨਾਂ ਸਟੱਡੀ ਬਾਈਬਲਾਂ 'ਚ ਸਾਨੂੰ ਪਤਾ ਕਿੰਨੀਆਂ ਗਲਤੀਆਂ ਲੇਕਿਨ ਉਹਨਾਂ ਨੇ ਐਸੇ ਐਸੇ ਰੈਫਰੈਂਸ ਦੇ ਕੇ ਉਹਨਾਂ ਗੱਲਾਂ ਨੂੰ ਸਮਝਾਇਆ ਵੀ ਤੁਹਾਨੂੰ ਮੰਨਣਾ ਪੈਣਾ ਵੀ ਇਹ ਸਹੀ ਹੈ ਪਰ ਫਿਰ ਜੇ ਏਡੇ ਏਡੇ ਵੱਡੇ ਲੋਕ ਮੰਨ ਲੈਂਦੇ ਤਾਂ ਅਸੀਂ ਕਿਉਂ ਨਹੀਂ ਮੰਨਾਂਗੇ ਅਸੀਂ ਇਸ ਲਈ ਨਹੀਂ ਮੰਨਾਂਗੇ ਕਿਉਂਕਿ ਖੁਦਾ ਦੀ ਸਾਡੇ ਉੱਤੇ ਕਿਰਪਾ ਹੋਈ ਕਿ ਸਾਨੂੰ ਨਵੇਂ ਜਨਮ ਦਾ ਪ੍ਰਬੰਧ ਪਤਾ ਲੱਗ ਗਿਆ ਅਸੀਂ ਹੁਣ ਚੱਲੀਏ ਭਾਵੇਂ ਨਾ ਚੱਲੀਏ ਅਸੀਂ ਬਚੀਏ ਭਾਵੇਂ ਨਾ ਬਚੀਏ ਉਹ ਵੀ ਸਾਡੇ ਹੱਥ ਵਿੱਚ ਹੀ ਆ ਕਿ ਅਸੀਂ ਬਚਣਾ ਕਿ ਨਹੀਂ ਬਚਣਾ ਜੇ ਅਸੀਂ ਬਚਣਾ ਚਾਹੁੰਦੇ ਪਰਮੇਸ਼ੁਰ ਬਚਾਉਣ ਦੇ ਲਈ ਕੀ ਹੈ ਭਲਾ ਤਿਆਰ ਬੈਠਾ ਆ ਅਤੇ ਜੇ ਫਿਰ ਵੀ ਇੰਨਾ ਕੁਛ ਪ੍ਰਾਪਤੀ ਤੋਂ ਬਾਅਦ ਹੀ ਨਹੀਂ ਬਚਾਂਗੇ ਤਾਂ ਫਿਰ ਸਾਡੀ ਮੂਰਖਤਾ ਆ ਇਹ ਗੱਲਾਂ ਨੂੰ ਸਮਝਣ ਦੇ ਲਈ ਰੱਬ ਨੇ ਸਾਡੇ ਉੱਤੇ ਕਿਰਪਾ ਕੀਤੀ ਕਿ ਸਾਨੂੰ ਨਵੇਂ ਜਨਮ ਦਾ ਉਹ ਭੇਤ ਉਹਨੇ ਜ਼ਾਹਰ ਕੀਤਾ ਜਿਹੜਾ ਪੂਰੇ ਦਾ ਪੂਰਾ ਬਾਈਬਲ ਦੇ ਅਨੁਸਾਰ ਅਤੇ ਪਰਮੇਸ਼ੁਰ ਦੀ ਇੱਛਾ ਦੇ ਅਨੁਸਾਰ ਇਸ ਲਈ ਜਿਹੜਾ ਨਵਾਂ ਜਨਮ ਪਾਇਆ ਹੋਇਆ ਵਿਅਕਤੀ ਅਤੇ ਨਵੇਂ ਜਨਮ ਦੇ ਗਿਆਨ ਰੱਖਣ ਵਾਲਾ ਵਿਅਕਤੀ ਆ ਉਹ ਮਿੰਟ ਦੇ ਵਿੱਚ ਪਤਾ ਉਹਨੂੰ ਲੱਗ ਜਾਂਦਾ ਇਹ ਬੰਦਾ ਬੋਲਦਾ ਕਿੱਥਾ ਪਿਆ ਇਹ ਸਹੀ ਜਾ ਰਿਹਾ ਆ ਇਹ ਗਲਤ ਜਾ ਰਿਹਾ ਆ ਨਵੇਂ ਜਨਮ ਦਾ ਨਾ ਪਤਾ ਹੋਣ ਦਾ ਕਰਕੇ ਆ ਵਿਚਾਰੇ ਓਨਲੀ ਜੀਸ ਵਾਲੇ ਖੱਪ ਪਾਈ ਜਾਂਦੇ ਨਾ ਉਹਨੇ ਨਹੀਂ ਤੁਸੀਂ ਗਲਤ ਆ ਜੀ ਉਹ ਤੁਸੀਂ ਕਾਹਦੇ ਰੈਫਰੈਂਸ ਦਿੰਦੇ ਹੋ ਜੀ ਯਸ ਮਸੀਹ ਪਾਣੀ ਦੇ ਵਿੱਚ ਸੀਗਾ ਪਾਕ ਰੂਹ ਕਬੂਤਰ ਦੀ ਨਾਈ ਆਇਆ ਇੱਕ ਆਕਾਸ਼ ਤੋਂ ਆਵਾਜ਼ ਆਈ ਮੇਰਾ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤਿੰਨ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਉਹ ਇੱਕੋ ਹੀ ਆ ਉਹ ਫਲਾਣਾ ਢਮਕਾਣਾ ਇਹਨਾਂ ਮੂਰਖਾਂ ਨੂੰ ਇੱਕ ਗੱਲ ਪੁੱਛਣ ਵਾਲਾ ਹੋਵੇ ਵੀ ਕੀ ਤੁਸੀਂ ਪਰਮੇਸ਼ੁਰ ਦੇ ਨਾਲੋਂ ਸਿਆਣੇ ਪਰਮੇਸ਼ੁਰ ਨੇ ਇਸ ਵਚਨ ਦੇ ਵਿੱਚ ਬਾਪ ਬੇਟਾ ਪਾਕ ਨੂੰ ਲਿਖ ਕੇ ਕਿਉਂ ਦਿੱਤਾ ਜੇ ਇਹਦਾ ਕੋਈ ਭੇਤ ਨਹੀਂ ਆ ਤੇ ਫਿਰ ਇਹ ਲਿਖ ਕੇ ਕਿਉਂ ਦਿੱਤਾ ਬੁੱਧ ਦਾ ਘੱਟ ਕਹਿੰਦੇ ਟ੍ਰਿਨਿਟੀ ਲਫ਼ਜ਼ ਨਹੀਂ ਆ ਚਲੋ ਮੰਨ ਲੈਂਦੇ ਤੁਹਾਡਾ ਵੀ ਟ੍ਰਿਨਿਟੀ ਲਫ਼ਜ਼ ਨਹੀਂ ਆ ਠੀਕ ਹੈ ਜੀ ਲੇਕਿਨ ਜਿੱਥੇ ਤੁਸੀਂ ਬਾਕੀ ਗੱਲਾਂ ਦਾ ਤੋੜ ਮਰੋੜ ਕੇ ਉਹਨਾਂ ਦਾ ਅੱਗਿਓਂ ਪ੍ਰਕਾਸ਼ਨ ਕੱਢ ਕੇ ਲੋਕਾਂ ਨੂੰ ਦੱਸਦੇ ਹੋ ਅਤੇ ਤੁਹਾਨੂੰ ਵਚਨ ਤਾਂ ਇਹ ਨਹੀਂ ਪਤਾ ਲੱਗਦਾ ਵੀ ਵਚਨ ਤ੍ਰੀ ਇੱਕ ਪਰਮੇਸ਼ੁਰ ਨੂੰ ਦੱਸਦਾ ਬੇਸ਼ੱਕ ਉਹ ਸਿੱਧਾ ਨਾਂ ਲਿਖਿਆ ਹੋਵੇ ਅਸਿੱਧੇ ਤੌਰ 'ਤੇ ਲਿਖਿਆ ਤੁਹਾਨੂੰ ਤੁਹਾਨੂੰ ਬਪਤਿਸਮੇ ਦਾ ਭੇਤ ਪਤਾ ਲੱਗ ਗਿਆ ਵੀ ਉਹ ਜਿਹੜਾ ਉਹਨੇ ਕਿਹਾ ਨਾ ਬਾਪ ਬੇਟੇ ਦੇ ਪਾਕ ਰੂਹ ਦੇ ਵਿੱਚ ਨਹੀਂ ਉਹ ਯਸੂ ਦੇ ਨਾਮ ਤੁਹਾਨੂੰ ਇਹ ਭੇਤ ਪਤਾ ਲੱਗ ਗਿਆ ਲਿਖਿਆ ਕੁਛ ਹੈ ਤੁਹਾਨੂੰ ਪਤਾ ਲੱਗ ਗਿਆ ਭੇਤ ਇਹ ਆ ਅਤੇ ਤੁਹਾਨੂੰ ਤ੍ਰੀ ਇੱਕ ਪਰਮੇਸ਼ੁਰ ਦਾ ਭੇਤ ਨਹੀਂ ਪਤਾ ਲੱਗਾ ਵਚਨ ਦੀ ਸ਼ੁਰੂਆਤ ਹੀ ਤ੍ਰੀ ਇੱਕ ਪਰਮੇਸ਼ੁਰ ਤੋਂ ਹੁੰਦੀ ਹੈ ਪੜ੍ਹੋ ਉਤਪਤੀ ਕਿਤਾਬ ਪਹਿਲਾਂ ਦੇ ਬੁੱਧੀ ਦੀ ਗੱਲ ਕਰ ਰਹੇ ਅਤੇ ਬੁੱਧ ਜਿਹਨਾਂ ਦੇ ਹੈਗੇ ਨਾ ਫਿਰ ਉਹ ਸਮਝ ਜਾਂਦੇ ਆ ਪਹਿਲੀ ਆਇਤ ਨੂੰ ਪੜ੍ਹੋ ਅਤੇ ਉੱਥੇ ਹੀ ਪਤਾ ਲੱਗਦਾ ਆ ਪਰਮੇਸ਼ੁਰ ਦੇ ਜਿਹੜੇ ਉਹ ਤਿੰਨ ਸੁਭਾਅ ਨਾ ਪਤਾ ਲੱਗਦਾ ਪਿਆ ਸਾਫ ਪਹਿਲੀ ਆਇਤ ਹੀ ਪੜ੍ਹਾਂਗੇ ਕਿਹਨੇ ਕੀਤਾ ਭਲਾ
सारे बोलो किने कीता? इदां ही लिखिया परमेश्वर ने कीता कि यीशु मसीह ने कीता? हाँ जी देख लो लिखित अनुसार की है भला लिखित की कहती है परमेश्वर ने कीता ना। लेकिन अगे जाके जो यूहन्ना दी अंजील पढ़ते हैं पहले अध्याय पढ़ते हैं तो उत्थे असीं की पढ़ते हैं आदि शब्द सी शब्द परमेश्वर संग सी शब्द ही परमेश्वर सी एहो आदि परमेश्वर संग सी सबो कुछ उसे दे द्वारा रचा गया किहदे द्वारा किहदे द्वारा ना फिर बोलो आदि शब्द सी शब्द परमेश्वर संग सी शब्द ही परमेश्वर सी एहो आदि परमेश्वर संग सी सबो कुछ इसे दे द्वारा कादे द्वारा परमेश्वर के मुंह चो निकल वाले सबो कुछ किते द्वारा रचा गया। लेकिन हुण आ जाओगे फिर रचने वाला कौन केदे द्वारा रचने वाला परमेश्वर ते केदे द्वारा शब्द द्वारा ते शब्द देहधारी होया कि परमेश्वर देहधारी होया शब्द देहधारी होया जिहदा नाम की रखा गया यीशु नाम का अर्थ वो अपने लोगों नू पापा तो लेकिन असल नाम की सी इमानुएल परमेश्वर साढ़े संग असल नाम की सी इमानुएल लेकिन यीशु मसीह लफज कल ही आया पापा तो छुड़ाउन दा करके उहदा एक होर पहचान दित्ती गई यीशु वो अपने लोगों नू उहनां दे पापा तो छुड़ावेगा लेकिन इमानुएल दे रूप दे च आके साढ़े नाल रहेगा साढ़े नाल डेरा करेगा। हुण गल आ गई भी सबो कुछ इस दे द्वारा रचया गया लेकिन रचन वाला कोई होर है जिदा लिखाउण वाला पवित्र आत्मा। लेकिन जदों असीं शब्द कहांगे तां असीं कहिंदे वचन जिहड़ा ना ये पवित्र आत्मा दे द्वारा लिखिया गया। तो अगला सवाल फिर पिंड च फटाफट करदा वी ओ किदां उहने अपने हत्थ नाल लिखिया सी हैना। फिर असीं उहनूं जदों असीं शॉर्ट च दसणा उदों इहे दसणा आत्मा दे द्वारा लिखदा। लेकिन जदों साडे सवाल करो फिर दसांगे आत्मा ने अपने धर्मियों के द्वारा अपने लोगों के द्वारा जिन्होंने परमेश्वर ने धर्मी ठहराया उन्होंने रसूलों के द्वारा उन्होंने संतों के द्वारा उन्होंने नबियों के द्वारा उन्होंने राजा के द्वारा परमेश्वर ने जिन्होंने चुनिया सीगा परमेश्वर के आत्मा ने उन्होंने कोलों लिखवाया ठीक है जी। उन्होंने फिर पास्टर फिनी जी उन्होंने बड़ा ज़्यादा वधिया क्लीयर करता सीगा भी ये 40 जिहड़े लेखक आ इह परमेश्वर के हाथ के विच कलम है। लिखने वाला कौन परमेश्वर है ना। सो असीं फिर उत्थे आ जाने हैं भी बुद्धि जो रब ने दी ना तो फिर बुद्धि दे नाल असीं एक एक चीज़ नूं बरीकी दे नाल समझना ता कि लिखा तुहानूं कोई छल ना लवे तुहानूं कोई बुद्धू ना बना जावे क्योंकि हुण परमेश्वर दी बुद्ध तुहाडे अंदर काम करदी है। इस करके वचन दे रगड़िया रहे लिआउणा ना लोकां ने हुण ओह कहिहड़ी है कि यरूशलम माता नवां ही धर्म आ गया यरूशलम माता मैं पहले नहीं सी टिकन टुकन देंदे जो वावेट सारे कि ओनली अंडर टाइम वाले तो होर यरूशलम माता आ गई तो उन्होंने वाला प्रकाशन कहडिया भला कहने जे परमेश्वर पिता से ना तो फिर माता भी चाहिए सी कल पिता के नाल ना कम चलना फिर की चाहिए भला माता चाहिए। तो उन्होंने की नवा रिलीजन लिया यरूशलम माता जिहड़ा पिता है उत्थे है तो माता यरूशलम जिदा वह गऊ माता उन्होंने सोचा भी बाकी धर्म भी तो कुछ ना कुछ माता रखते ही आ जे वह गऊ माता रख सकते तो असं यरूशलम माता रख लें है ना। उन्होंने भी एक माता चाहिए सी क्योंकि पिता है तो फिर माता का होना भी जरूरी है तो उन्हें फिर माता ले आती। सो ये क्यों सब के कल ही हो रहा बुद्ध का घाटा मैं कहीं दस्या ओनली होली स्पिरिट भी मिशन होना अभी बड़ा कुछ होना है क्योंकि जिदा जिदा वो कहें ना भी योगा विरसा वाले कहते सब कुछ परमेश्वर ने किया ओनली जिस वाले कहते नहीं यीशु मसीह ने सब कुछ किया उस तरह फिर हुण तो युग कहदा भला पवित्र आत्मा का तो फिर एक मिशन बन जूगा उन्होंने हुण दोनों की जरूरत नहीं है उन्होंने युग खत्म हो गया हुण पवित्र आत्मा का सर के हुण ये मिशन चलना चाहिए। सो बुद्ध का घाटा नवे जन्म के सानू ये फायदा होया भी सानू गुणा का पता लग गया भी असल भेत अंदर की पिया है और ये भेत लोगों ते जाहर नहीं होया इस करके वो ठोकर खाते यही वजह है कि लिखा जी आदि परमेश्वर ने धरती ते आकाश की रचना की है ना की कीती जी पढ़ो जी अंग्रेजी पढ़ो इदा लिखा कि अंग्रेजी वगैरह लिखा होर
देखो की लिखा हूं मैं अंग्रेजी बोल दूं इन द बिगनिंग गॉड क्रिएटेड हेवन एंड अर्थ इधर लिखा हाँ जी हाँ जी परमेश्वर ने आदि की बनाया भला धरती से आकाश न बनाया एक शब्द कहते लिखा है भला यह जिन्हें बनाया परमेश्वर ने बनाया समझियो गल जो कोई त्री एक की गल करता ना ज बहस करता तो इतों शुरू होती बाइबल की पहली वर्स तो ही परमेश्वर अपने आप को तीन हिस्सों के पेश करता है एको ही है तीन ने गे अगे पढ़ो जी धरती बेडोल से हाँ जी अगे परमेश्वर का आत्मा जुम्बिश करता पाया पानिया के उत्ते परमेश्वर हाँ जी इत्थे क्यों नहीं लिखा गया भी परमेश्वर पानिया उत्ते जुम्बिश करता परमेश्वर पानिया उत्ते जुम्बिश नहीं कर सकता परमेश्वर नूं किते आउण जाण दी जरूरत ओमनी प्रेजेंट ना उन्हों किते भी आउण जाण दी जरूरत सब तो उहदी खासियत परमेश्वर तख्त नशीं है वह तख्त कदे भी खाली छड़दा कदे भी तख्त खाली नहीं छड़दा इस करके वह अपने इन्हां तीन गुणां नूं साडे उत्ते इस तरीके नाल जाहर करदा आ आदि विच परमेश्वर ने धरती ते आकाश की रचना की हुण दूजा शब्द क्या है परमेश्वर का आत्मा पानिया के उत्ते जुम्बिश करता सी परमेश्वर नहीं परमेश्वर का आत्मा हुण दो शब्द आ गए ना पहला की शब्द आया परमेश्वर दूजा शब्द आ गया परमेश्वर का आत्मा तीजी गल पढ़ो हाँ जी परमेश्वर ने आख्या कि चानण हुण की आया तीजा काम किया भला पहला परमेश्वर ने आदि विच धरती दे आकाश की रचना की परमेश्वर का आत्मा पानिया उत्ते जुम्बिश करता सीगा हुण उह यूहन्ना दी अंजील वाली गल पूरी होण लगी आदि विच की सी भला शब्द सी ते हुण ओ शब्द उस परमेश्वर दे मुंह दे विचों निकल लगा पिछले समझाया से ना भी यसु परमेश्वर दा पुत्र किदां आ ओरी व्याख्या किदां कीती जांदी सूरज नहीं धरती उत्ते आउंदा सूरज दे विचों निकलण वाली किरणां जिहड़ियां ओ धरती उत्ते रोशनी उजाला लैके आउंदियां आ उस तरह परमेश्वर ने रचया आ लेकिन किहदे द्वारा रचया आ शब्द दे द्वारा हाँ जी की लिखा परमेश्वर ने आख्या की होया हुण परमेश्वर ने आख्या वह जरा आख्या जो शब्द निकलिया उन्होंने की नाम दिता गया यसु वह इमानुअल के रूप के साडे विच आके रहा है ना सो हुण आ गई गल शुरुआत में ही वह तीन तीन तरीकों के अपने पेश करता जी जो ना फिर उन्होंने अगे जाके खोलता है पर कि समझ आऊगा जिदी बुद्ध परमेश्वर ने खोली है जिदी बुद्ध परमेश्वर इन्हों की बुद्धा तुम इतना ला लो भी वह इन्नी जहाँ बेचारे साडे लिए रखा है उन्होंने कहने इन्नी जहाँ ने आना कलीसिया दलेर करने वास तो मैं क्या जो सानू एलिजा की जरूरत है ना फिर साडा नवा जन्म बेकार है फिर सानू नवा जन्म पाने का तो कोई फायदा ही नहीं है एलिजा की इस दुल्हन नू कोई जरूरत वो तो इसराइल के लिए आना उन्होंने क्योंकि इसराइल नू उन्हां दी जरूरत है क्योंकि इसराइलिया का नबी आ साडा नबी नहींगा साडे लिए नबी भी साडा यसु है साडे लिए खुदा भी साडा यसु ही है साडी शुरुआत भी यसु है तो साडा अंत भी इसलिए सानू इहदे विच किसे तीसरे की कोई भी जरूरत कोई जरूरत नहीं है सानू लेकिन इन्हां नू जरूरत हैगी क्योंकि इन्हां नू एलिजा चाहिए क्यों क्योंकि संसारिक बुद्धि दे नाल वचन नू समझदे आ आत्मिक बुद्ध दे नाल समझण दे लई तैयार नहीं है पहली गल तो इन्हां नू पाकरू ने ना मिलिया पाखरू ना मिलने का करके वचन जेडे पाखरू ने लिखाया है वह फिर समझ आ भी सकता नहीं है इस करके इदा के फिर जो प्रकाशन मोहरे लैके आते हैं सो देखते हैं कि परमेश्वर का आत्मा वो उत्ते ठहरेगा कि आत्मा परमेश्वर का आत्मा तो जे परमेश्वर का आत्मा साढ़े से ठहरे तो यद एक निशानी सूँ मिल गई कि इंसान गैर जवान बोलता ठीक है जी दूसरी निशानी की आ जदों ही ठहरेगा उस इंसान की अगली पहचान यह है भी उन्हों परमेश्वर की बुद्ध तो समझ का आत्मा भी मिलेगा हुण जे बुद्ध तो समझ का आत्मा मिले तो फिर वचन साड़ी समझ आता क्यों नहीं फिर जदों कोई सानू गुमराह करता है तो असं हो किदा जाने यदा मतलब की है जे तो वो बुद्ध तो
समझ का आत्मा मिलिया फिर ये साड़ी समझ आऊगा। जदों कोई बोलूगा सानू मिनट से पता लगेगा सही जा रहा कि गलत जा रहा है ना, मिनट से पता लगेगा। उस्ताद जी इन्होंने ताही गुस्सा कर लिया सी, मैं इतने एक बार दस रहा भी देखो जी उन्होंने द्वारा एडे एडे वे काम होए हैं ठीक है जी, पर भाई जी उन्होंने काम नहीं होया। ना मैं अपनी भी उदाहरण दे रहा भी साढ़े द्वारा परमेश्वर एडे वे काम किए सा मुंडा नहीं ठीक किया, पर उन्होंने वो गल फड़ ली तो वो तो उन्हें दो घंटे मेरी बेइज्जती करती, पूरे फोन पूरे दो घंटे लाए उन्हें बेइज्जती करने देने मैं तो हूँ कौन है, तो मैं पूरे दो घंटे करवाई क्यों मैं उन्हें ज़्यादा समझाया सर कि मैंने पता से भी ये को बुद्ध बुद्ध नहीं है संसारिक बुद्ध है सर के आत्मिक बुद्धि तो संसार की बुद्धि कट्ठे कभी मिल ही सकती, इस करके मैं इन्हू आत्मी रीति ना समझाऊंगा भी तो इन्हें जिसमानी रीति ना समझने की कोशिश करनी, वो समझ च आना वो समझ च नहीं आना, तो मैं कह तू ला दो घंटे कोई गल नहीं तू जिन्ना मर्जी बोली है दो घंटे लाए उन्हें तो अपना गुप्प घराट कट के तो फिर बैठ गया, क्यों वचन समझ नहीं आया कि यह भी गैर जवान वो भी बोलते हैं ना मौज जो उन्होंने द्वारा भी होंगे है, लेकिन नवे जन्म के प्रबंध सानू पता लगता है कुछ भी नहीं है, नवे जन्म के प्रबंध सानू पता कुछ भी नहीं है। ये उही है जिन्हों के बारे मत्ती सात इक्की दसदा मैं साफ कह दूंगा ऐ बुरे लोगों मैं तो दूर हो जाओ मैं तुहानू हुण पहचान आ गई बुद्ध ते समझ दा आत्मा, इन्हां नूं बाद च असीं कल्ले कल्ले जा खोलांगे, अगला पढ़ो इहदे नाल नाल दो निशानियां होर दित्तियां। हाँ जी अगली गल कही है भला जे असीं कहने सानू नवें जन्म प्राप्ति हुई है और सानू परमेश्वर का आत्मा मिलिया आ फिर जरूरी आ सानू बुद्ध ते समझ दा आत्मा मिलिया आ, नंबर दो सलाह दा ते सामर्थ दा कि सलाह दा ते हुण जे सलाह ते सामर्थ दे अनुसार भी साडा जीवन नहीं है तां वी नवें जन्म च गड़बड़ है। ਤਾਂ ਵੀ ਨਵੇਂ ਜਨਮ ਵਿੱਚ ਕੀ ਹੈ ਭਲਾ ਤੁਸੀਂ ਕਦੇ ਆ ਕੇ ਨਹੀਂ ਮੇਰੇ ਨਾਲ ਸਲਾਹ ਕੀਤੀ ਵੀ ਹਾਂਜੀ ਤੁਸੀਂ ਆਹ ਗੱਲ ਕਹੀ ਸੀਗੀ ਅਤੇ ਸਾਨੂੰ ਪੂਰੀ ਤਰ੍ਹਾਂ ਅੰਡਰਸਟੈਂਡ ਨਹੀਂ ਹੋਈ ਅਤੇ ਸਾਨੂੰ ਲੱਗਦਾ ਵੀ ਤੁਸੀਂ ਬਚਨ ਤੋਂ ਬਾਹਰ ਬੋਲ ਗਏ ਹੈ ਤਾਂ ਵੀ ਤੁਹਾਨੂੰ ਗੱਲ ਕਰਨੀ ਚਾਹੀਦੀ ਹੈ, ਜੇ ਕਿਤੇ ਤੁਹਾਨੂੰ ਲੱਗਦਾ ਕੁਛ ਗਲਤ ਹੋਇਆ ਤਾਂ ਤੁਹਾਨੂੰ ਉਹਦੇ ਬਾਰੇ ਮੇਰੇ ਨਾਲ ਕੀ ਕਰਨੀ ਚਾਹੀਦੀ ਭਲਾ, ਇਹਦੇ ਉਲਟ ਜੇ ਤੁਸੀਂ ਆਪਸ 'ਚ ਕਹੋ ਵੀ ਉਹ ਪਾਤਸ਼ਾਹ ਨੇ ਫਲਾਨੀਆਂ ਗੱਲਾਂ ਸਹੀ ਕੀਤੀਆਂ ਪਰ ਆਹ ਗੱਲ ਨਹੀਂ ਸੀ ਠੀਕ ਉਹਨਾਂ ਦੀ, ਇਹ ਕੀ ਹੋ ਗਈ ਭਲਾ ਚੁਗਲੀ ਕੀ ਹੋ ਗਈ ਗੱਲ ਜਦੋਂ ਮੈਂ ਕਹੀ ਤਾਂ ਸਲਾਹ ਸਲਾਹ ਕਿੱਦਾਂ ਕਰਨੀ ਚਾਹੀਦੀ ਭਲਾ, ਮੈਂ ਕੱਲ੍ਹ ਵਚਨ ਦਿੱਤਾ ਤਕਰੀਬਨ ਪੌਣਾ ਘੰਟਾ ਕਨੇਡਾ ਆਪਣੇ ਉਹਦੇ ਉੱਤੇ ਜੂਮ ਦੇ ਉੱਤੇ, ਅਤੇ ਮੈਂ ਉਹਨਾਂ ਨੂੰ ਇਹ ਦੱਸਿਆ ਵੀ ਅੱਜ ਤੁਸੀਂ ਜੋ ਕੁਛ ਸੁਣਿਆ ਨਾ ਇਹਦੇ ਵਿੱਚ ਬਹੁਤ ਸਾਰੇ ਸਵਾਲ ਛੱਡੇ ਗਏ ਆ ਉਹਨਾਂ ਨੂੰ ਕਲੀਅਰ ਕੀਤਾ ਜਾ ਸਕਦਾ ਕਿਉਂਕਿ ਸਮਾਂ ਹੈ ਨਹੀਂ, ਅਤੇ ਮੈਨੂੰ ਪਤਾ ਵੀ ਬਹੁਤ ਸਾਰੇ ਸਵਾਲ ਆ ਜਿਹੜੇ ਜਿਹਨਾਂ ਨੇ ਤੁਹਾਨੂੰ ਮਤਲਬ ਤੁਹਾਡੀਆਂ ਕਮੇਟੀਆਂ ਘੁਮਾ ਦਿੱਤੀਆਂ, ਅਤੇ ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਉਹ ਸਾਰੇ ਸਵਾਲ ਲਿਖ ਲਈਓ, ਲਿਖ ਕੇ ਅਤੇ ਉਹ ਮੈਨੂੰ ਫੋਨ ਕਰਕੇ ਮੇਰੇ ਨਾਲ ਕਲੀਅਰ ਕਰਿਓ ਵੀ ਆਹ ਆਹ ਗੱਲਾਂ ਸਾਨੂੰ ਲੱਗੀਆਂ ਜਿੱਦਾਂ ਵਚਨ ਤੋਂ ਬਾਹਰ ਦੀਆਂ ਆ, ਅਤੇ ਫਿਰ ਤੁਸੀਂ ਮੇਰੇ ਨਾਲ ਸਲਾਹ ਕਰਿਓ, ਅਤੇ ਮੈਂ ਜੇ ਤੁਹਾਨੂੰ ਸਮਝਾਉਣ ਦੇ ਵਿੱਚ ਕਾਮਯਾਬ ਹੋਇਆ ਅਤੇ ਤੁਹਾਡੇ ਦਿਮਾਗ ਫਿੱਟ ਬਹਿ ਗਿਆ ਤਾਂ ਫਿਰ ਕਬੂਲ ਕਰ ਲਿਓ, ਨਹੀਂ ਤਾਂ ਸਮਝ ਲਿਓ ਮੇਰੀ ਅਕਲ ਆ, ਇਹਨੂੰ ਕਿਸੇ ਦੂਸਰੇ ਕੋਲੋਂ ਜਾ ਕੇ ਕਲੀਅਰ ਕਰਨ ਦੀ ਕੋਸ਼ਿਸ਼ ਨਾ ਕਰੀਏ ਇਕਬਾਲ ਤਾਂ ਆਹ ਕਹਿੰਦਾ ਸੀ, ਫਿਰ ਸਮਝੋ ਫਿਰ ਗਏ ਤੁਸੀਂ ਕਿਉਂਕਿ ਦੂਜੇ ਕੋਲ ਜੋ ਜਾਣਾ ਨਾ ਉਹਨੇ ਤਾਂ 100% ਕਰਨਾ, ਇਹਨੇ ਐਵੇਂ ਆਪਣੇ ਕੋਲ ਮਾਰਨ ਡੇ ਨਵੇਂ ਹੀ ਉੱਠ ਕੇ ਆ ਗਏ ਏਡੇ ਏਡੇ ਪੜ੍ਹੇ ਲਿਖੇ ਐਜੂਕੇਟਡ ਪਾਸਟਰ ਏਡੇ ਏਡੇ ਗਿਆਨੀ ਪਾਸਟਰ ਉਹ ਆ ਕਹਿ ਗਏ ਅਤੇ ਇਹ ਉੱਠ ਕੇ ਕੱਲ੍ਹ ਦਾ ਮਤਲਬ ਛੋਰਾ ਠੀਕ ਹੈ ਇਹ ਤਾਂ ਦੋ ਕਲਾਸਾਂ ਪੜ੍ਹਿਆ ਅਤੇ ਇਹ ਕਿੱਦਾਂ ਕਹਿ ਗਿਆ ਇੰਨੀ ਗੱਲ, ਅਤੇ ਮੈਂ ਕਿਹਾ ਜਿਹੜੀ ਗੱਲ ਵੀ ਤੁਸੀਂ ਸੁਣੀ ਨਾ, ਸੋ ਸਲਾਹ ਤੁਸੀਂ ਕਦੀ ਕੀਤੀ ਹਾਂਜੀ ਕਦ ਆਤਮਾ ਭਲਾ, ਜੇ ਮੈਂ ਨਵੇਂ ਜਨਮ ਦੇ ਵਿੱਚ ਪਰਮੇਸ਼ੁਰ ਦਾ ਆਤਮਾ ਪਾਇਆ ਨਾ ਤਾਂ ਫਿਰ ਮੇਰੇ ਅੰਦਰ ਸਲਾਹ ਦਾ ਆਤਮਾ ਹੋਣਾ ਜ਼ਰੂਰੀ ਹੈ, ਔਰ ਇਹ ਸਲਾਹ ਕਿਹਨਾਂ ਦੇ ਵਿੱਚ ਹੋਣੀ ਆ ਆਤਮਿਕ ਲੋਕਾਂ ਦੇ ਵਿੱਚ ਆਪਸੀ ਸਲਾਹ, ਅਤੇ ਜੇ ਇਹ ਨਹੀਂ ਹੈ ਤਾਂ ਫਿਰ ਕਿਤੇ ਨਾ ਕਿਤੇ ਨਵੇਂ ਜਨਮ 'ਚ ਕੀ ਹੈ ਭਲਾ ਗੜਬੜ ਆ। ਫਿਰ ਅਗਲਾ ਸ਼ਬਦ ਆਇਆ ਸਮਰਥ ਦਾ ਆਤਮਾ, ਕਿਹੜਾ ਆਤਮਾ ਭਲਾ ਕਿਹੜਾ ਆਤਮਾ, ਸਮਰਥ ਦੇ ਆਤਮਾ ਦਾ ਮਤਲਬ ਕੀ ਹੈ ਪਰਮੇਸ਼ੁਰ ਸ਼ਕਤੀਸ਼ਾਲੀ ਹੈ, ਜਿਵੇਂ ਉਹ ਕੰਮ ਕਰਨ ਦੀ ਜ਼ਰੂਰਤ ਰੱਖਦਾ ਉਸੇ ਤਰ੍ਹਾਂ ਜਿਹਨੂੰ ਪਰਮੇਸ਼ੁਰ ਦਾ ਆਤਮਾ ਮਿਲਿਆ ਉਹ ਵੀ ਉਹ ਕੰਮ ਕਰਨ ਦੀ ਕੀ ਰੱਖਦਾ ਭਲਾ, ਜਿੱਦਾਂ ਪਰਮੇਸ਼ੁਰ ਬਿਮਾਰਾਂ ਨੂੰ ਚੰਗੇ ਕਰਦਾ ਉਸੇ ਤਰ੍ਹਾਂ ਪਰਮੇਸ਼ੁਰ ਨੂੰ ਇਖਤਿਆਰ ਦਿੱਤਾ ਵੀ ਉਹ ਵੀ ਕੀ ਕਰੇ ਭਲਾ, ਕੀ ਕਰੇ ਭਲਾ
ਚੰਗੇ ਕਰ ਸਕਦਾ। ਜਿਵੇਂ ਪਰਮੇਸ਼ੁਰ ਨੇ ਕਾਇਨਾਤ ਦੇ ਉੱਤੇ ਆਪਣਾ ਕੰਟਰੋਲ ਰੱਖਿਆ, ਉਸੇ ਤਰ੍ਹਾਂ ਉਹ ਵੀ ਕਾਇਨਾਤ ਦੇ ਉੱਤੇ ਕੰਟਰੋਲ। ਮੈਨੂੰ ਯਾਦ ਹੈ ਇੱਕ ਵਾਰੀ ਮੁਨੱਵਰ ਮਸੀਹ ਐਸਐਸ ਬੋਰਡ ਦਾ ਉਹਦਾ ਚੇਅਰਮੈਨ ਹੁੰਦਾ ਸੀਗਾ, ਪਾਸਟਰ ਉਹਨਾਂ ਦਾ ਰਿਸ਼ਤੇਦਾਰ ਸੀ, ਪਾਸਟਰ ਮਨੀਰ ਉਹਨਾਂ ਦਾ, ਅਤੇ ਉੱਥੇ ਪ੍ਰੋਗਰਾਮ ਹੋ ਰਿਹਾ ਸੀਗਾ ਕਾਫੀ ਲੰਬਾ। ਅਤੇ ਜਦੋਂ ਪਾਸਟਰ ਮਨੀਰ ਉਹਨਾਂ ਦਾ ਵਾਰੀ ਆਈ ਅਤੇ ਉਦੋਂ ਪੂਰੀਆਂ ਕਾਲੀਆਂ ਘਟਾਵਾਂ ਛਾ ਗਈਆਂ ਪੂਰੇ ਟੋਟਲ। ਅਤੇ ਇੱਦਾਂ ਸੀਗਾ ਵੀ ਹੁਣ ਵੀ ਬੱਦਲ ਡਿੱਗਿਆ ਅਤੇ ਹੁਣ ਵੀ ਬੱਦਲ ਡਿੱਗਿਆ, ਅਤੇ ਸਾਰੇ ਜਿੰਨੇ ਪਾਸਟਰ ਪਹਿਲਾਂ ਬੋਲ ਗਏ ਸੀ ਐਂਡ 'ਤੇ ਉਹਨਾਂ ਬੋਲਣਾ ਸੀਗਾ, ਅਤੇ ਬਾਕੀ ਸਾਰੇ ਪਾਸਟਰ ਢਿੱਡੋਂ ਖੁਸ਼। ਕਹਿੰਦੇ ਚੰਗਾ ਹੀ ਹੋਇਆ, ਹੁਣ ਹੁਣ ਬਾਰਿਸ਼ ਆ ਜਾਣੀ ਆ ਅਤੇ ਪ੍ਰੋਗਰਾਮ ਬੰਦ ਹੋ ਜਾਣਾ, ਅਤੇ ਮਤਲਬ ਸਾਡੀ ਵੀ ਇੱਜ਼ਤ ਰਹਿਣੀ, ਨਹੀਂ ਤਾਂ ਇਹਨੇ ਕਿਤੇ ਨਾ ਕਿਤੇ ਸਾਨੂੰ ਡਾਊਨ ਕਰਨਾ ਹੀ ਕਰਨਾ ਸੀ। ਅਤੇ ਸਾਰੇ ਢਿੱਡੋਂ ਖੁਸ਼ ਨੇ ਇੱਦਾਂ ਸੀਗਾ। ਹੁਣ ਵੀ ਬਾਰਿਸ਼ ਆਈ ਅਤੇ ਜਦੋਂ ਜਿੱਦਾਂ ਉਹ ਸਟੇਜ 'ਤੇ ਆਏ ਨਾ, ਕਹਿੰਦੇ ਆਹ ਜਿਹੜੀ ਘਟਾ ਨਾ ਇਹਦੇ ਵੱਲ ਨਾ ਦੇਖੋ, ਜਿਹੜੀ ਘਟਾ ਇਹਦੇ ਵੱਲ ਨਾ ਦੇਖੋ, ਇਸ ਘਟਾ ਦੇ ਕੁੱਤੇ ਆ, ਇਸ ਘਟਾ ਦੇ ਵਿੱਚੋਂ ਦੀ ਉਹਦੇ ਵੱਲ ਦੇਖੋ, ਇਹ ਘਟਾ ਹੁਣੇ ਹੀ ਜਾਂਦੀ ਲੱਗੇਗੀ। ਜਿੱਦਾਂ ਹੀ ਉਹਨਾਂ ਨੇ ਉੱਪਰ ਨੂੰ ਹੱਥ ਕੀਤਾ ਆ, ਉਸੇ ਟਾਈਮ ਘਟਾਵਾਂ ਜਿਹੜੀਆਂ ਕਿੱਥੇ ਪਤਾ ਨਹੀਂ ਲੱਗਾ ਕਿੱਥੇ ਗਈਆਂ, ਅਤੇ ਸਾਰਾ ਇੱਦਾਂ ਸੀ ਜਿੱਦਾਂ ਘਟਾ ਆਈ ਨਹੀਂ ਸੀ। ਅਤੇ ਬੱਚਾ ਬਾਕੀ ਵਿਚਾਰਿਆਂ ਦੇ ਫਿਰ ਮੂੰਹ ਸਾਰਿਆਂ ਦੇ ਉੱਡ ਗਏ ਵੀ ਲੈ ਵੀ ਕੰਮ ਖਰਾਬ ਹੋ ਗਿਆ। ਇਹੋ ਜਿਹੇ ਨਵੇਂ ਜਨਮ ਦੀਆਂ ਨਿਸ਼ਾਨੀਆਂ ਜੇ ਤੁਹਾਡੇ ਵਿੱਚ ਵੀ ਹੈਗੀਆਂ ਅਤੇ ਫਿਰ ਸੁਣ ਲਓ, ਜੇ ਨਵਾਂ ਜਨਮ ਇਹਦਾ ਮਤਲਬ ਇਹ ਹੋਇਆ ਸੀ ਆਪਣੀ ਮਹਿਮਾ ਦੇ ਲਈ ਆਏ ਸੀਗੇ, ਅਤੇ ਸਾਨੂੰ ਮਹਿਮਾ ਮਿਲਣੀ ਚਾਹੀਦੀ ਹੈ। ਜਿੱਥੇ ਵੀ ਦੋ ਪਾਦਰੀ ਕਿਤੇ ਸਟੇਜ 'ਤੇ ਇੱਕ ਥਾਂ 'ਤੇ ਉਹਨਾਂ ਨੂੰ ਸੌਣ ਦਾ ਮੌਕਾ ਮਿਲਦਾ, ਉੱਥੇ ਉਹਨਾਂ ਨੂੰ ਵਿਚਾਰਿਆਂ ਦੇ ਦਿਮਾਗ 'ਚ ਇਹ ਤਾਂ ਨਹੀਂ ਹੁੰਦਾ ਵੀ ਇੱਥੇ ਪਰਮੇਸ਼ੁਰ ਨੂੰ ਉਸਤਤ ਮਿਲੇ, ਉੱਥੇ ਤਾਂ ਇਹ ਹੁੰਦਾ ਲੋਕਾਂ ਨੂੰ ਪਤਾ ਲੱਗੇ ਇਹ ਤਾਂ ਕੁਛ ਵੀ ਨਹੀਂ, ਮੰਨ ਕੇ ਜਾ ਰਿਹਾ ਹੁੰਦਾ ਲੋਕਾਂ ਨੂੰ ਪਤਾ ਲੱਗੇ ਅਤੇ। ਲੇਕਿਨ ਜਿਹੜਾ ਆਤਮਾ ਦੇ ਵਿੱਚ ਚੱਲਣ ਵਾਲਾ ਨਵਾਂ ਜਨਮ ਪਾਇਆ ਬੰਦਾ ਉਹ ਇਹ ਚਾਹੂਗਾ ਇੱਥੇ ਪਰਮੇਸ਼ੁਰ ਦੇ ਨਾਮ ਨੂੰ ਉਸਤਤ ਮਿਲਣੀ ਚਾਹੀਦੀ ਹੈ, ਪਰਮੇਸ਼ੁਰ ਦਾ ਸਹੀ ਪ੍ਰਕਾਸ਼ਨ ਲੋਕਾਂ ਨੂੰ ਮਿਲਣਾ ਚਾਹੀਦਾ, ਉਹ ਭਾਵੇਂ ਮੇਰੇ ਦੁਆਰਾ ਮਿਲੇ ਅਤੇ ਭਾਵੇਂ ਲੋਕਾਂ ਨੂੰ ਪਰਮੇਸ਼ੁਰ ਦੀ ਆਸ਼ਿਸ਼ ਮਿਲਣੀ ਚਾਹੀਦੀ ਹੈ। ਸੋ ਸਲਾਹ ਅਤੇ ਸਮਰਥ ਦਾ ਆਤਮਾ, ਅਤੇ ਸਮਰਥ ਦਾ ਆਤਮਾ ਵੀ ਜੇ ਸਾਨੂੰ ਸਮਰਥ ਦੀ ਤਰ੍ਹਾਂ ਕੰਮ ਨਹੀਂ ਕਰਦਾ ਤਾਂ ਫਿਰ ਵੀ ਕਿਤੇ ਕੀ ਹੈ ਭਲਾ, ਗੜਬੜ ਹੈ। ਮੈਂ ਦੱਸਿਆ ਸੀ ਨਾ 12 ਸਾਲ ਦੀ ਉਸ ਔਰਤ ਦੇ ਘਰ ਜਦੋਂ ਅਸੀਂ ਗਏ ਨਾ, ਅਤੇ ਉਹ ਕਹਿੰਦੇ ਇਹ ਉੱਠੀ ਨਹੀਂ ਕਦੀ ਮੰਜੇ ਤੋਂ, ਅਤੇ ਮੇਰਾ ਬਿਲੀਵ ਕੀ ਸੀਗਾ, ਮੈਂ ਕਿਹਾ ਵਚਨ 'ਚ ਲਿਖਿਆ ਪ੍ਰਭੂ ਯਸੂ ਮਸੀਹ ਨੇ ਇੱਕ 12 ਸਾਲ ਦੀ ਔਰਤ ਨੂੰ ਚੰਗਾ ਕੀਤਾ, ਅਤੇ ਮਸੀਹ ਜਾਇਆ ਨੂੰ ਟਾਈਮ ਕਿੰਨਾ ਆਇਆ ਸੀ, ਜਸਟ 1 ਮਹੀਨਾ, ਕਿੰਨਾ ਭਲਾ 1 ਮਹੀਨਾ, ਕੋਈ ਅਜੇ ਪਾਸਟਰ ਨਹੀਂ ਕੁਛ ਨਹੀਂ, ਨਾ ਕੋਈ ਸੇਵਕ ਨਾ ਗੱਲ, ਬਸ ਅੰਦਰ ਕੀ ਸੀ ਜ਼ੋਰ ਸੀਗਾ ਅਤੇ ਵਿਸ਼ਵਾਸ ਕੀ ਸੀ ਪਰਮੇਸ਼ੁਰ ਦੀ ਸਮਰਥ ਸਾਡੇ ਨਾਲ ਹੋ ਕੇ ਕੀ ਕਰਦੀ ਭਲਾ ਕੰਮ ਕਰਦੀ ਹੈ, ਅਤੇ ਭਾਪੇ ਫੈਮਿਲੀ ਤੁਸੀਂ ਸਰਦਾਰ ਸੀਗੇ, ਅਤੇ ਮੈਂ ਕਿਹਾ ਜੀ ਵੀ ਤੁਸੀਂ ਪਰਮੇਸ਼ੁਰ 'ਚ ਯਕੀਨ ਰੱਖਦੇ ਤਾਂ ਪਰਮੇਸ਼ੁਰ ਸਭ ਕੁਛ ਕਰਨ ਦੀ ਕੁਦਰਤ ਰੱਖਦਾ ਹੈ, ਜੇ ਤੁਸੀਂ ਬਿਲੀਵ ਕਰੋ ਤਾਂ ਇਹ ਅੱਜ ਮੰਜੇ ਤੋਂ ਉੱਠ ਸਕਦੀ ਹੈ। ਹੁਣ ਗੱਲਾਂ ਦਾ ਵਿਸ਼ਵਾਸ ਕਰਨਾ ਤਾਂ ਬੜਾ ਔਖਾ, ਨਾਮੁਮਕਿਨ ਆ ਵੀ ਇਹ ਕਿੱਦਾਂ ਹੋ ਸਕਦਾ, ਅਗਲਿਆਂ ਨੇ ਕੁਛ ਜਗ੍ਹਾ ਛੱਡੀ ਨਹੀਂ। ਉਹ ਕਹਿੰਦੇ ਅਸੀਂ ਤਾਂ ਸਾਡੇ ਸਿੱਖ ਜਿਮ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਸੀ ਸਾਰੀਆਂ ਜਗ੍ਹਾ 'ਤੇ ਵੀ ਲੈ ਕੇ ਗਏ ਹਾਂ। ਮੈਂ ਕਿਹਾ ਜੀ ਮੈਂ ਗੁਰਦੁਆਰੇ ਦਾ ਖੰਡਨ ਨਹੀਂ ਕਰਦਾ, ਮੈਂ ਨਾ ਗੁਰੂਆਂ ਦਾ ਖੰਡਨ ਕਰਦਾ, ਗੁਰੂ ਬਹੁਤ ਅੱਛੇ ਸੀਗੇ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਔਰ ਗੁਰੂ ਚੰਗੀ ਸ਼ਿਕਸ਼ਾ ਦੇ ਕੇ ਗਏ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸਾਡਾ ਮਿਸ਼ਨ ਇਹ ਨਹੀਂ ਵੀ ਤੁਹਾਡੇ ਗੁਰੂਆਂ ਨੂੰ ਅਸੀਂ ਡਾਊਨ ਕਰੀਏ ਜਾਂ ਤੁਹਾਡੇ ਗੁਰਦੁਆਰਿਆਂ ਨੂੰ ਡਾਊਨ ਕਰੀਏ, ਸਾਡਾ ਮਿਸ਼ਨ ਤਾਂ ਇਹ ਹੈ ਵੀ ਗੁਰੂਆਂ ਨੂੰ ਵੀ ਬਣਾਉਣ ਵਾਲਾ ਜਿਹੜਾ ਹੈਗਾ ਨਾ ਆਪਾਂ ਅੱਜ ਉਹਦੇ ਬਾਰੇ ਜਾਣੀਏ, ਗੁਰੂਆਂ ਨੂੰ ਜਿਹੜਾ ਭੇਜਣ ਵਾਲਾ ਆਪਾਂ ਉਹਦੇ ਬਾਰੇ ਜਾਣੀਏ, ਅਤੇ ਉਹਦੇ ਬਾਰੇ ਜਦੋਂ ਤੁਹਾਨੂੰ ਜਾਣ ਜੀਏ ਤਾਂ ਫਿਰ ਤੁਸੀਂ ਮੈਨੂੰ ਮੈਂ ਤੁਹਾਡੇ ਨਾਲ ਇੱਕ ਸਵਾਲ ਕਰੂੰਗਾ ਅਤੇ ਦੱਸਿਓ, ਅਤੇ ਜਦੋਂ ਉਹਨਾਂ ਸਵਾਲ ਮੈਂ ਇਹਨਾਂ ਦੇ ਕੀਤਾ ਵੀ ਹੁਣ ਦੱਸੋ ਪਰਮੇਸ਼ੁਰ ਸਭ ਕੀ ਕਰਨ ਦੀ ਕੁਦਰਤ ਰੱਖਦਾ, ਕਹਿੰਦੇ ਹਾਂਜੀ ਰੱਖਦਾ ਜੀ। ਕੌਣ ਮੈਂ ਉੱਥੇ, ਮੈਂ ਨਾ ਜੇ ਯਸੂ ਮਸੀਹ ਨੂੰ ਦਾ ਵੀ ਉਹਨਾਂ ਦਾ ਜ਼ਿਕਰ ਕੀਤਾ, ਮੈਂ ਯਸੂ ਮਸੀਹ ਤੋਂ ਪਹਿਲਾਂ ਪਰਮੇਸ਼ੁਰ ਦੇ ਉਸ ਵਜੂਦ ਨੂੰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਅਤੇ ਜਦੋਂ ਪਰਮੇਸ਼ੁਰ ਸਮਝ ਆਇਆ ਫਿਰ ਯਸੂ ਮਸੀਹ ਆਪੇ ਸਮਝ ਆ ਜੂਗਾ, ਕਿਉਂਕਿ ਪਰਮੇਸ਼ੁਰ ਫਿਰ ਬੁੱਧ ਖੋਲਦਾ ਯਸੂ ਮਸੀਹ ਨੂੰ ਸਮਝਣ ਦੇ ਲਈ। ਅਤੇ ਮੈਂ ਕਿਹਾ ਹੁਣ ਦੱਸੋ ਵੀ ਹੋ ਸਕਦਾ, ਕਹਿੰਦੇ ਹੋ ਸਕਦਾ, ਅਤੇ ਮੈਂ ਕਿਹਾ ਦੱਸੋ ਵੀ ਕੀ ਚਾਹੁੰਦੇ ਹੋ। ਹੁਣ ਮੈਂ ਖੁਦਾ ਸੀਗਾ, ਹਾਂਜੀ ਦੱਸੋ ਕੀ ਚਾਹੁੰਦੇ ਹੋ, ਛੋਟੀ ਗੱਲ ਥੋੜ੍ਹੀ ਕਿਸੇ ਨੂੰ ਕਹਿਣਾ, ਜਿੱਦਾਂ ਯਸ ਮਸੀਹ ਨੇ ਕਿਹਾ ਵੀ ਕਿਸੇ ਨੂੰ ਇਹ ਕਹਿਣਾ ਵੀ ਆਪਣੀ ਮੰਜੀ ਚੁੱਕ ਅਤੇ ਚਲਾ ਜਾ, ਕੋਈ ਗੱਲ ਸੁਖਾਲੀ ਥੋੜ੍ਹੀ ਆ, ਪਰ ਇਹ ਹੁਣ ਕਿਉਂ ਹੋਣ ਲੱਗਾ ਤਾਂ ਕਿ ਤੁਸੀਂ ਇਹ ਸਮਝੋ ਜਿਹੜਾ ਤੁਹਾਡੇ ਨਾਲ ਗੱਲਾਂ ਕਰਦਾ ਇਹ ਉਹ ਹੀ ਆ ਅਤੇ ਉਹਦੇ ਵੱਲੋਂ ਹੀ ਆਇਆ। ਅਤੇ ਉਹਨੇ ਕਿਹਾ 4 ਪਾਈ ਚੁੱਕ ਅਤੇ ਚਲਾ ਜਾ, ਅਤੇ ਮੇਰੇ ਅੰਦਰ ਵੀ ਮਾਨ ਕੀ ਸੀਗਾ ਜੇ ਉਹ 4 ਪਾਈ ਚੁੱਕ ਕੇ ਜਾ ਸਕਦਾ, ਜੇ 12 ਸਾਲ ਦੀ ਔਰਤ ਚੰਗੀ ਹੋ ਸਕਦੀ ਹੈ ਅਤੇ ਇਹਨੂੰ ਵੀ ਉਹ ਚੰਗਾ ਕਰ ਸਕਦਾ, ਕਿਉਂਕਿ ਬਚਨ 'ਚ ਲਿਖਿਆ ਮੈਂ ਕੱਲ ਅੱਜ ਅਤੇ ਯੁਗਾਨ ਯੁਗ ਕੀ ਹੈ ਇੱਕੋ। ਇਸ ਕਰਕੇ ਪਰਮੇਸ਼ੁਰ ਆਪਣੀ ਮਹਿਮਾ ਕਿਸੇ ਨੂੰ ਕਦੇ ਦਿੰਦਾ ਨਹੀਂ ਹੈ, ਸਮੇਂ 'ਤੇ ਪ੍ਰਗਟ ਕਰਦਾ, ਜਿੱਥੇ ਉਹਨੇ ਕਰਨੀ ਹੁੰਦੀ ਉੱਥੇ ਕੀ ਕਰਦਾ ਭਲਾ, ਕਰ ਹੀ ਦਿੰਦਾ। ਅਤੇ ਮੈਂ ਕਿਹਾ ਕੀ ਚਾਹੁੰਦੇ ਹੋ, ਕਹਿੰਦੇ ਜੀ ਬਸ ਅਸੀਂ ਤਾਂ ਇਹ ਆ ਵੀ ਨਵਾਂ ਵੀ ਵਿਚਾਰੀਆਂ ਇੰਨੀ ਦੇਰ ਤੋਂ ਇਹਦੀ ਸੇਵਾ ਕਰਦੀਆਂ ਵੀ ਉੱਠਣ ਕਿ ਆਪਣਾ ਕੋਈ ਬਾਥਰੂਮ ਵਗੈਰਾ ਜਾਣ ਜੂਣ ਜੋਗੀ ਹੋ ਜਾਵੇ, ਰੱਬ ਇੰਨੀ ਕਿਰਪਾ ਕਰ ਦੇਵੇ। ਅਤੇ ਮੈਂ ਕਿਹਾ ਜੀ ਖੁਦਾ ਕਰਨ ਦੀ ਕੁਦਰਤ ਰੱਖਦਾ, ਮੈਂ ਉਹਨੇ ਕਿਹਾ ਮੈਂ ਕਿਹਾ
ਉੱਠੋ ਜੀ ਅਤੇ ਪ੍ਰਭੂ ਯਸੂ ਮਸੀਹ ਦੇ ਨਾਂ 'ਚ ਬੈਠ ਜਾਓ। ਹੁਣ ਕਿੱਥੋਂ ਯਕੀਨ ਆਵੇ? ਮੈਂ ਕਿਹਾ ਉੱਠੋ ਪ੍ਰਭੂ ਯਸੂ ਮਸੀਹ ਦੇ ਨਾਂ 'ਚ ਕੀ ਕਰੋ ਭਲਾ? ਬੈਠ ਜਾਓ। ਉਹ ਉੱਠੀ ਅਤੇ ਬਹਿ ਗਈ ਮੰਜੇ 'ਤੇ। ਉਹ ਤਾਂ ਵਿਚਾਰੇ ਹੈਰਾਨ ਪਰੇਸ਼ਾਨ ਵੀ, ਉਹਨਾਂ ਨੂੰ ਇੱਦਾਂ ਲੱਗੇ ਜਾਂ ਜਾਦੂ ਹੋ ਰਿਹਾ। ਅਤੇ ਮੈਂ ਕਿਹਾ ਜੀ ਬਹਿ ਗਈ ਹੈ। ਅਤੇ ਉਹ ਵਿਚਾਰੇ ਖੁਸ਼ੀ ਦਾ ਉਹਨਾਂ ਦਾ ਟਿਕਾਣਾ ਨਹੀਂ। ਅਤੇ ਹੁਣ ਅੱਗੇ ਤੋਂ ਅੱਗੇ ਡਿਮਾਂਡ ਵਧੀ ਜਾਂਦੀ ਹੈ। ਜਿੱਦਾਂ ਪਹਿਲਾਂ ਪ੍ਰਭੂ ਨੂੰ ਕਿਹਾ 100 ਦੇ ਫਿਰ ਕਹਿੰਦੇ 150 ਦੇ ਫਿਰ ਕਹਿੰਦੇ 200 ਦੇ ਫਿਰ ਕਹਿੰਦੇ 500 ਦੇ ਫਿਰ ਕਹਿੰਦੇ 1000 ਦੇ ਫਿਰ ਅੰਤ ਨਹੀਂ ਨਾ ਸਾਡੇ ਮੰਗਣ ਦਾ ਵੀ ਕੋਈ, ਠੀਕ ਹੈ। ਅਤੇ ਉਹ ਕਹਿੰਦੇ ਜੀ ਵੀ ਇਹ ਤਾਂ ਸਾਡੀ ਸਮਝ ਤੋਂ ਬਾਹਰ ਦੀ ਗੱਲ ਆ, ਵੀ ਇਹ ਤਾਂ ਕ੍ਰਿਸ਼ਮਾ ਸਾਡੇ ਦੀ। ਅਤੇ ਮੈਂ ਕਿਹਾ ਹੋਰ ਕੀ ਚਾਹੁੰਦੇ ਜੀ? ਕਹਿੰਦੇ ਜੀ ਵੀ ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਹੁਣ ਚਾਰ ਪਾਏ ਵੀ ਛੱਡੇ। ਅਤੇ ਮੈਂ ਕਿਹਾ ਜੀ ਉੱਠੋ ਜੀ ਅਤੇ ਉੱਠ ਕੇ ਖੜ੍ਹੇ ਹੋ ਜਾਓ। ਉਹ ਔਰਤ ਉੱਠ ਕੇ ਖੜ੍ਹੀ ਹੋ ਗਈ। ਮੈਂ ਕਿਹਾ ਹੋਰ ਦੱਸੋ ਜੀ? ਕਹਿੰਦੇ ਰੱਬ ਇਹਨੂੰ ਹੁਣ ਤੁਰਨ ਜੋਗੀ ਕਰਦੇ। ਮੈਂ ਕਿਹਾ ਚਲੋ ਪ੍ਰਭੂ ਯਸੂ ਮਸੀਹ ਨਾਲ ਚੱਲੋ ਫਿਰੋ ਜੀ। ਉਹ ਔਰਤ ਚੱਲਣ ਫਿਰਨ ਲੱਗ ਪਈ, ਫਿਰ ਉਹਦੀ ਦੌੜ ਲਵਾਈ। ਕਿਹਦੇ ਨਾਮ 'ਚ? ਮਹਿਮਾ ਕਿਹਦੀ? ਕੰਮ ਕਿਹਨੇ ਕੀਤਾ? ਅਸੀਂ ਕਿਸ ਕੰਮ ਨੂੰ ਇਸਤੇਮਾਲ ਕੀਤਾ? ਸਾਡਾ ਯਕੀਨ ਹੈ ਜਿਹਦੇ ਉੱਤੇ ਪਰਮੇਸ਼ੁਰ ਦਾ ਆਤਮਾ ਠਹਿਰਿਆ ਹੈ, ਉਹਦੇ ਕੋਲ ਸਮਰਥ ਦਾ ਆਤਮਾ। ਉਹ ਅਗਰ ਇਮਾਨ ਦੇ ਨਾਲ ਪਰਮੇਸ਼ੁਰ ਵਿੱਚ ਕੁਛ ਕਹਿੰਦਾ ਤਾਂ ਪਰਮੇਸ਼ੁਰ ਉਹਦੇ ਬੋਲ ਨੂੰ ਪੂਰਾ ਕਰਦਾ, ਅਤੇ ਉਹ ਔਰਤ ਜਿਹੜੀ ਚੱਲਣ ਫਿਰਨ ਲੱਗ ਪਈ। ਸਮਰਥ ਦਾ ਆਤਮਾ। ਅੱਗੇ ਦੋ ਹੋਰ ਗੱਲਾਂ ਲਿਖੀਆਂ ਜੀ। ਯਹੋਵਾ ਦੇ ਗਿਆਨ ਦਾ ਅਤੇ ਹੁਣ ਦੱਸੋ ਕਿੰਨਾ ਕੁ ਗਿਆਨ ਆ ਤੁਹਾਡੇ ਕੋਲ? ਹਾਂਜੀ, ਜੇ ਪਰਮੇਸ਼ੁਰ ਦਾ ਆਤਮਾ ਸਾਨੂੰ ਮਿਲਿਆ ਨਾ, ਜੇ ਅਸੀਂ ਗੈਰ ਜ਼ਬਾਨ ਨੂੰ ਹੀ ਪਰਮੇਸ਼ੁਰ ਦੇ ਆਤਮਾ ਦੇ ਨਾਲ ਤੋਲ ਮੋੜ ਕੇ ਸਾਰਾ ਕੁਛ ਦੇਖਦੇ ਹਾਂ, ਤਾਂ ਫਿਰ ਹੁਣ ਅਗਲੀ ਗੱਲ ਕਰੀਏ, ਕਿੰਨਾ ਕੁ ਅਸੀਂ ਪਰਮੇਸ਼ੁਰ ਦਾ ਗਿਆਨ ਰੱਖਦੇ ਹਾਂ, ਅਤੇ ਉਸ ਗਿਆਨ ਦੇ ਨਾਲ ਅਸੀਂ ਪਰਮੇਸ਼ੁਰ ਦੇ ਕੋਲ ਕਿੰਨੇ ਕੁ ਲੋਕਾਂ ਨੂੰ ਲੈ ਕੇ ਆਉਣ ਦੇ ਵਿੱਚ ਕਾਮਯਾਬ ਹੋਏ। ਮੇਰਾ ਖਿਆਲ ਕਿਸੇ ਨੂੰ ਲਿਆਉਣ ਦੇ ਵਿੱਚ ਤਾਂ ਕਾਮਯਾਬ ਨਹੀਂ ਹੋਏ ਹੋਣੇ, ਠੋਕਰਾਂ ਦਾ ਕਾਰਨ ਬਹੁਤਿਆਂ ਦੇ ਲਈ ਬਣੇ ਹੋਵਾਂਗੇ। ਅਤੇ ਜਿਹਨੇ ਨਵਾਂ ਜਨਮ ਪਾਇਆ, ਅਗਰ ਉਹ ਕਿਸੇ ਨੂੰ ਮਸੀਹ ਦੇ ਕੋਲ ਨਹੀਂ ਲੈ ਕੇ ਆਇਆ, ਤਾਂ ਲਾਨਤ ਹੈ ਉਸ ਨਵੇਂ ਜਨਮ ਦੇ ਉੱਤੇ ਵੀ। ਕੀ ਹੈ ਭਲਾ? ਲਾਨਤ ਹੈ। ਪ੍ਰੂਫ ਦਿੰਦਾ, ਪੜ੍ਹੋ ਪ੍ਰਕਾਸ਼ਿਤ ਵਾਕਿਆ ਦੀ ਕਿਤਾਬ। ਉਹਦੀ 2 ਆਇਤ ਪੜ੍ਹੋ, 22 ਦੀ 2 ਆਇਤ। ਨਦੀ ਦੇ ਇਸ ਪਾਰ ਤੇ ਉਸ ਪਾਰ ਕੀ ਸੀਗਾ ਭਲਾ? ਇਹ ਜੀਵਨ ਦਾ ਪੇੜ ਕਿਹਨੂੰ ਦਿਖਾਉਂਦਾ ਭਲਾ? ਪ੍ਰਭੂ ਯਸੂ ਮਸੀਹ ਨੂੰ ਦਿਖਾਉਂਦਾ। ਹਾਂਜੀ, ਅੱਗੇ ਉਹਦੇ ਉਹਨੂੰ 12 ਪ੍ਰਕਾਰ ਦੇ ਉਹਨੂੰ 12 ਪ੍ਰਕਾਰ ਦੇ ਕੀ ਲੱਗਦੇ ਭਲਾ? ਉਹਨੂੰ 12 ਪ੍ਰਕਾਰ ਦੇ ਫਲ ਲੱਗਦੇ ਉਸ ਦਰਖਤ ਨੂੰ। ਹਾਂਜੀ, ਅੱਗੇ ਉਹ ਹਰ ਮਹੀਨੇ ਫਲਦਾ ਉਸ ਦਰਖਤ ਦੇ ਪੱਤੇ ਕਿਹਦੇ ਇਲਾਜ ਦੇ ਲਈ ਭਲਾ? ਬੋਲੋ ਸਾਰੇ, ਕਿਹਦੇ ਲਈ ਭਲਾ? ਕੌਣ ਭਲਾ? ਪੱਤੇ 12 ਪ੍ਰਕਾਰ ਦੇ ਫਲ 12 ਰਸੂਲਾਂ ਦੀ ਤਾਲੀਮ ਨੂੰ ਦਿਖਾਉਂਦੇ ਆ, ਅਤੇ ਅੱਗੇ 12 ਰਸੂਲਾਂ ਦੀ ਤਾਲੀਮ 'ਤੇ ਤੁਸੀਂ ਜਿਹੜੇ ਤਿਆਰ ਹੋਏ ਹੋ, ਤੁਸੀਂ ਕੀ ਹੋ ਭਲਾ? ਕੋਮਾ ਜਿਹੜੇ ਪੱਤੇ ਆ, ਕੀ ਆ? ਕੋਮਾ ਦੇ ਇਲਾਜ ਦੇ ਵਾਸਤੇ ਆ। ਜੇ ਤੁਸੀਂ ਪੱਤੇ ਹੋ ਅਤੇ ਜੇ ਤੁਸੀਂ ਕਿਸੇ ਦੇ ਇਲਾਜ ਦੇ ਵਿੱਚ ਸਹਾਈ ਨਹੀਂ ਹੋਏ, ਜੇ ਤੁਸੀਂ ਜੀਵਨ ਦੇ ਵਿੱਚ ਕਿਸੇ ਨੂੰ ਪ੍ਰਭੂ ਯਸੂ ਮਸੀਹ ਕੋਲ ਲਿਆਉਣ ਦੇ ਵਿੱਚ ਕੋਈ ਤੁਹਾਡੀ ਭੂਮਿਕਾ ਨਹੀਂ, ਤਾਂ ਕਿਸੇ ਨੂੰ ਨਹੀਂ ਲਿਆ ਸਕੇ, ਤੁਹਾਡਾ ਜੀਵਨ ਲਾਨਤੀ ਹੈ। ਅਤੇ ਲਾਨਤੀ ਇਨਸਾਨ ਕਦੇ ਸਵਰਗ ਦੀ ਬਾਦਸ਼ਾਹ ਦੇ ਵਿੱਚ ਦਾਖਲ ਨਹੀਂ ਹੋ ਸਕਦਾ। ਇਸ ਕਰਕੇ ਜ਼ਿੰਦਗੀ ਦੇ ਵਿੱਚ ਇਹ ਚੇਤਾ ਰੱਖਣਾ ਆ, ਜਿਹਨੇ ਵੀ ਨਵਾਂ ਜਨਮ ਪਾਇਆ ਉਹਦੀ ਇਹ ਜ਼ਿੰਮੇਵਾਰੀ ਆ, ਜਾਓ ਸਾਰੇ ਸੰਸਾਰ ਦੇ ਵਿੱਚ ਜਾਓ, ਠੀਕ ਹੈ ਜੀ। ਇਹ ਕਹਿਣ ਲਈ ਹੁਕਮ ਸੀਗਾ ਸ਼ਾਗਿਰਦਾਂ ਦੇ ਲਈ।
ਤੇ ਸ਼ਗਿਰਦਾਂ ਦੇ ਜਦੋਂ ਇਹ ਹੁਕਮ ਆ ਤੇ ਸ਼ਗਿਰਦਾਂ ਦੇ ਨਾਲ ਕਲੀਸੀਆ ਨੇ ਜੁੜ ਕੇ ਬਹੁਤ ਵੱਡਾ ਇੱਕ ਯੋਗਦਾਨ ਪਾਉਣਾ ਆ। ਉਸ ਯੋਗਦਾਨ ਦੇ ਵਿੱਚ ਜੇ ਤੁਸੀਂ ਆਪਣੇ ਯੋਗਦਾਨ ਨੂੰ ਨਹੀਂ ਨਿਭਾਇਆ ਤੇ ਫਿਰ ਭੁੱਲ ਜਾਓ ਪਰਮੇਸ਼ੁਰ ਦੇ ਨਾਲ ਸਾਡਾ ਕੋਈ ਰਿਸ਼ਤਾ ਆ, ਸਾਡੀ ਕੋਈ ਸਾਂਝ ਆ, ਫਿਰ ਅਸੀਂ ਗੈਰ ਕੌਮਾਂ ਵਰਗੇ ਹੀ ਹਾਂ ਵੀ ਸਾਨੂੰ ਸਾਡੀਆਂ ਮੁਰਾਦਾਂ ਪੂਰੀਆਂ ਹੋਣ ਦੇ ਨਾਲ ਮਤਲਬ ਹੈ ਅਤੇ ਉਹ ਸਾਡੇ ਅਸੀਂ ਦੁਆ ਕਰਦੇ ਅਤੇ ਮੁਰਾਦ ਕੀ ਹੋ ਜਾਂਦੀ ਭਲਾ ਪੂਰੇ ਸਾਨੂੰ ਇੰਨਾ ਮਤਲਬ ਆ। ਜਿੱਦਾਂ ਇਹਨਾਂ ਦੇ ਜਿਹੜਾ ਕੋਈ ਕੰਮ ਕਰਦੇ ਭਾਈ ਰੋਬਨ ਜੀ ਹੋਣੇ ਵੀ ਆਪਣੀ ਗਵਾਹੀਆਂ ਦਿੰਦੇ ਸੀ, ਕਹਿੰਦੇ ਵਾਸੀ ਮੂੰਹੋਂ ਗੱਲ ਹੀ ਕੱਢੀ ਤੀ ਅਤੇ ਰੱਬ ਕੀ ਕਰ ਦਿੰਦਾ ਭਲਾ, ਰੱਬ ਕੀ ਕਰਦਾ ਪੂਰੀ ਕਰ ਦਿੰਦਾ ਅਤੇ ਉਹਨਾਂ ਨੂੰ ਹੁਣ ਰੱਬ ਕਾਹਦੇ ਲਈ ਮਿਲਿਆ ਹੈ ਭਲਾ? ਉਹਨਾਂ ਦੇ ਮੂੰਹ 'ਚੋਂ ਨਿਕਲਣ ਵਾਲੀਆਂ ਗੱਲਾਂ ਉਹਨਾਂ ਦੀਆਂ ਮੁਰਾਦਾਂ ਨੂੰ ਕੀ ਕਰਨ ਵਾਸਤੇ, ਉਹਨਾਂ ਨੂੰ ਹੁਣ ਰੱਬ ਦੇ ਨਾਲ ਇੰਨਾ ਕੀ ਮਤਲਬ ਆ ਵੀ ਉਹਨਾਂ ਦੀਆਂ ਇਸ ਜ਼ਿੰਦਗੀ ਵਿੱਚ ਮੁਰਾਦਾਂ ਪੂਰੀਆਂ ਹੋ ਜਾਣ ਅਤੇ ਬਸ ਠੀਕ ਆ। ਅਤੇ ਬੜੀ ਵਧੀਆ ਇੱਕ ਕਥਾਬਾਜ਼ੀ ਨੇ ਸਮਾਪਤ ਕਰਦੇ ਹਾਂ ਅੱਜ। ਇੱਕ ਬੜੀ ਜ਼ਬਰਦਸਤ ਇੱਕ ਭਾਈ ਨੇ ਗੱਲ ਕੀਤੀ, ਗੁਰਦੁਆਰੇ ਦਾ ਭਾਈ ਕਰ ਰਿਹਾ ਸੀਗਾ ਵੀ ਸਿਸਟਮ ਦੇਖੋ ਇਸ ਇਨਸਾਨ ਦਾ ਜਿਹੜਾ ਇਸ ਝੰਝਟ ਝਮੇਲਿਆਂ ਦੇ ਵਿੱਚ ਕਿੰਨਾ ਕੁ ਫਸਿਆ, ਕਿੰਨਾ ਕੁਛ ਇਕੱਠਾ ਕਰਦਾ ਹੈ ਅਤੇ ਜਦੋਂ ਮੌਤ ਹੁੰਦੀ ਹੈ ਤਾਂ ਇੱਕ ਬਕਸੇ ਦੇ ਵਿੱਚ ਬੰਦ ਕਰਕੇ ਨਾ ਅਤੇ ਘਰ ਵੀ ਨਹੀਂ ਰੱਖਦੇ ਅਤੇ ਕਹਿੰਦਾ ਜਾ ਕੇ ਉੱਥੇ ਸ਼ਮਸ਼ਾਨ ਘਰ ਦੇ ਫਰਿੱਜ 'ਚ ਰੱਖ ਦਿੰਦੇ ਆ। ਇਹ ਭਾਵੇਂ ਬਾਦਸ਼ਾਹ ਹੋਵੇ ਹੈਂ, ਇਹ ਭਾਵੇਂ ਆਮ ਹੋਵੇ ਅਤੇ ਕਹਿੰਦਾ ਵੀ ਉੱਥੇ ਜਾ ਕੇ ਆਲੇ ਦੁਆਲੇ ਤਾਂ ਘੁੰਮ ਫਿਰ ਕੇ ਗੇੜੀਆਂ ਗੂੜੀਆਂ ਕੱਢ ਕੁੱਢ ਕੇ ਆ ਜਾਂਦੇ ਆ, ਠੀਕ ਹੈ ਜੀ। ਅਤੇ ਕਹਿੰਦਾ ਬਾਹਰਲੇ ਸਿਸਟਮਾਂ ਵਿੱਚ ਦੇਖੀਏ ਅਤੇ ਕਹਿੰਦਾ ਉੱਥੋਂ ਫਿਰ ਕੱਢਦੇ ਆ ਅਤੇ ਫਿਰ ਉਹ ਹੀਟ ਸਿਸਟਮ ਦੇ ਵਿੱਚ ਲਿਆਉਂਦੇ ਆ ਅਤੇ ਉਹ ਪੁੱਛਦੇ ਆ ਹਾਂਜੀ ਹੱਡੀਆਂ ਚਾਹੀਦੀਆਂ ਅਤੇ ਫਿਰ ਉਹ ਕਹਿੰਦੇ ਥੋੜ੍ਹੀ ਘੱਟ ਹੀਟ ਦੇ ਦਿੰਦੇ ਆ ਅਤੇ ਹੱਡੀਆਂ ਆ ਲਓ ਜੀ ਲੈ ਜਾਓ, ਆਹ ਪਿਆ ਜੀ ਤੁਹਾਡਾ ਬਾਦਸ਼ਾਹ, ਆਹ ਜਿਹੜਾ ਬੜਾ ਵੱਡਾ ਕਹਿੰਦਾ ਮੈਂ ਨਿਊਯੋਗ ਜਿੱਤਣਾ ਆ, ਆਹ ਪਿਆ ਜੀ ਹੈ ਨਾ। ਅਤੇ ਜੇ ਉਹ ਕਹਿੰਦੇ ਵੀ ਨਹੀਂ ਹੱਡੀਆਂ ਚਾਹੀਦੀਆਂ ਫਿਰ ਉਹ ਕਹਿੰਦੇ ਉਹਨੂੰ ਹੀਟ ਨੂੰ ਥੋੜ੍ਹਾ ਹੋਰ ਵਧਾਉਂਦੇ ਤਾਂ ਸਾਰਾ ਕੁਛ ਬਾਏ ਪਾਊਡਰ ਜਾ ਕਹਿੰਦੇ ਲੈ ਜਾਓ ਕੀ ਨਿਕਲਿਆ ਵਿੱਚੋਂ ਭਲਾ ਇਹਦੇ, ਇਹੜਾ ਸੰਸਾਰ ਨੂੰ ਜਿੱਤਣਾ ਚਾਹੁੰਦਾ ਸੀ, ਇਹੜਾ ਮੁਕੇਸ਼ ਅੰਬਾਨੀ ਅਨਿਲ ਅੰਬਾਨੀ ਬਣਨਾ ਚਾਹੁੰਦਾ ਸੀ, ਕੀ ਰਹਿ ਗਿਆ ਭਲਾ? ਬਾਅਦ 'ਚ ਬੁਰਾ ਜਿਹਾ, ਹਾਂਜੀ ਆਹ ਬੁਰਾ ਬਾਅਦ ਬੋਰੀ 'ਚ ਪਾ ਕੇ ਲੈ ਜਾਓ ਅਤੇ ਜਾ ਕੇ ਇੱਥੇ ਕੋਈ ਰਿਵਰ ਰੂਵਰ ਦੇ ਉੱਤੇ ਫਿਰ ਪ੍ਰਵਾਹ ਕਰਿਓ। ਇੰਨਾ ਕੁ ਇਹਦਾ ਜੀਵਨ ਆ ਅਤੇ ਘਮੰਡ ਕਿੰਨਾ ਭਲਾ, ਮੈਂ ਪਤਾ ਨਹੀਂ ਕੀ ਕੁਛ ਕਰ ਲੈਣਾ ਆ। ਸੋ ਜੇ ਬੁੱਧੀ ਆ ਅਤੇ ਬੁੱਧੀ ਦੇ ਵਿੱਚ ਇੱਕੋ ਗੱਲ ਦਾ ਧਿਆਨ ਰੱਖਣਾ ਆ, ਇਹ ਨਵਾਂ ਜਨਮ ਸਾਨੂੰ ਇਸ ਸੰਸਾਰ ਦੇ ਵਿੱਚ ਮੌਜ ਮਸਤੀ ਕਰਨ ਦੇ ਲਈ ਨਹੀਂ ਮਿਲਿਆ, ਇਹ ਨਵਾਂ ਜੀਵਨ ਸਾਨੂੰ ਇਸ ਸੰਸਾਰ ਵਾਂਗੂ ਜਿਉਣ ਦੇ ਲਈ ਵੀ ਨਹੀਂ ਮਿਲਿਆ, ਇਹ ਨਵਾਂ ਜੀਵਨ ਸਾਨੂੰ ਇਸ ਸੰਸਾਰ ਦੀਆਂ ਚੀਜ਼ਾਂ ਦੀ ਪ੍ਰਾਪਤੀ ਦੇ ਲਈ ਲਾਲਚੀਆਂ ਵਾਂਗੂ ਲਾਲਚ ਦੇ ਜੀਵਨ ਦੇ ਵਿੱਚ ਜੀਣ ਦੇ ਲਈ ਵੀ ਨਹੀਂ ਮਿਲਿਆ, ਬਲਕਿ ਇਹ ਨਵੇਂ ਜਨਮ ਵਿੱਚ ਉਹਨੇ ਸਾਨੂੰ ਪ੍ਰੋਮਿਸ ਕੀਤਾ ਆ ਤੂੰ ਸਿਰਫ ਔਰ ਸਿਰਫ ਮੇਰੇ ਨਾਲ ਚੱਲ, ਤੇਰੀ ਜ਼ਰੂਰਤ ਤੇਰੀ ਘਟੀ ਨੂੰ ਪੂਰਾ ਕਰਨ ਵਾਲਾ ਤੇਰੇ ਨਾਲ ਆ, ਤੈਨੂੰ ਭੁੱਖਾ ਨਹੀਂ ਮੈਂ ਰਹਿਣ ਦਿਆਂਗਾ, ਇਹ ਉਹਦਾ ਵਾਅਦਾ ਆ। ਪਰ ਜੇ ਸਾਨੂੰ ਬੁੱਧ ਹੋਊਗੀ ਤਾਂ ਅਸੀਂ ਇਹਨਾਂ ਗੱਲਾਂ ਨੂੰ ਪਹਿਚਾਣ ਸਕਦੇ ਹਾਂ ਅਤੇ ਜੇ ਬੁੱਧ ਨਹੀਂ ਤਾਂ ਫਿਰ ਇਸ ਕਰਕੇ ਮਿਹਨਤ ਕਰਨਾ ਮੈਂ ਦੱਸਦਾ ਹੁੰਦਾ ਹਰ ਬੰਦੇ ਦਾ ਕੀ ਹੈ ਭਲਾ ਫਰਜ਼ ਹੈ, ਦੱਬ ਕੇ ਕਰੋ ਜਿੰਨੀ ਹੋ ਸਕਦੀ ਹੈ, ਪਰ ਕਿਸੇ ਚੀਜ਼ ਦੇ ਲਈ ਛਦਾਈ, ਕਿਸੇ ਚੀਜ਼ ਦੇ ਲਈ ਛਦਾਈ ਨਹੀਂ ਹੋਣਾ। ਕਿੰਨੇ ਦੀ ਜੋਬ ਛੱਡੀ ਅੱਜ ਜੀ, ਅੱਗੇ ਯਕੀਨ ਨਹੀਂ ਕਰਦੇ ਹੁੰਦੇ ਸੁਣ ਕੇ ਬੰਦੇ ਦੇ ਆਪਣੇ ਹੋ ਜਾਂਦੇ ਆ ਰੌਂਗਟੇ ਖੜੇ। ਕਿੰਨੇ ਦੀ ਭਲਾ? $2,000 ਦੀ ਅੱਜ ਦੋਨੇ ਬੰਦੇ ਜੋਬ ਛੱਡ ਕੇ ਬੈਠੇ ਹਾਂ, ਕਾਹਦੇ ਲਈ? ਐਤਵਾਰ ਆ ਅਤੇ ਕੀ ਕਰਨਾ ਹੈ? ਲੋਕਾਂ ਨੇ ਆਉਣਾ ਅਤੇ ਉਹਨਾਂ ਨੇ ਕੀ ਸੁਣਨਾ ਭਲਾ? ਅਤੇ ਤੁਹਾਨੂੰ 200 ਦੀ ਥਾਂ 'ਤੇ 400 ਮਿਲਦਾ ਅਤੇ ਤੁਸੀਂ ਕਹਿਣਾ ਪਾਸਟਰ ਜੀ ਗੁੱਸਾ ਨਾ ਕਰਿਓ, ਹਾਂਜੀ ਕੀ ਹੋਣਾ ਭਲਾ? ਅਤੇ ਪਾਸਟਰ ਜੀ ਹੁਣ $2,000 ਦੀ ਜੋਬ ਛੱਡ ਕੇ ਅਤੇ ਤੁਹਾਡੇ ਅੱਗੇ ਬੈਠੇ ਆ, ਸਿਰਫ ਜਾਣਾ ਕਿੱਥੇ? ਪੈਨਸਲਵੇਨੀਆ ਜਾਣਾ, ਉੱਥੇ ਪਜਾ ਕੇ ਚੁੱਪ ਕਰਕੇ ਬਾਹਰ ਬਹਿਣਾ, ਉਹਨਾਂ ਨੇ ਹੋਟਲਾਂ ਆਪਣੇ ਕੰਮ ਕੁੰਮ ਕਰਨੇ ਸੀਗੇ, ਬਾਅਦ 'ਚ ਰਾਤ ਨੂੰ ਲਿਆ ਕੇ ਉਹਨਾਂ ਨੇ ਲਾ ਦੇਣਾ ਸੀਗਾ। ਪੂਰੇ ਹਫ਼ਤੇ ਦਾ ਕੰਮ ਕਿੰਨੇ ਦਿਨਾਂ 'ਚ ਭਲਾ? ਇੱਕੋ ਹੀ ਦਿਨ ਦੇ ਵਿੱਚ। ਅਤੇ ਅਸੀਂ ਵੀ ਬਹਾਨਾ ਮਾਰ ਸਕਦੇ। ਅੱਛਾ ਕ੍ਰਿਸ਼ਿਆ ਕੋਈ ਗੱਲ ਨਹੀਂ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਨਾ ਆਪਾਂ ਔਨਲਾਈਨ ਫਿਰ ਤੁਹਾਨੂੰ ਫੋਨ ਦੇ ਉੱਤੇ ਸੁਣਾ ਦੇਵਾਂਗੇ, ਹੋ ਸਕਦਾ ਸੀ ਨਾ ਉੱਥੇ ਮੈਂ ਗੱਡੀ 'ਚ ਬੈਠ ਕੇ ਤੁਹਾਨੂੰ ਜਿੱਦਾਂ ਮੈਂ ਕੱਲ੍ਹ ਪ੍ਰਚਾਰ ਕੀਤਾ ਉੱਦਾਂ ਮੈਂ ਕਰ ਸਕਦਾ। ਠੀਕ ਹੈ ਜੀ ਕ੍ਰਿਸ਼ਿਆ ਸੁਣੋ, ਜੇ ਮੈਂ ਕਰਾਂ ਤਾਂ ਫਿਰ ਮੈਂ ਤੁਹਾਡੇ ਵਿੱਚ ਗੈਰਤ ਦੇ ਨਾਲ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਤੁਹਾਨੂੰ ਵਚਨ ਸੁਣਾਉਣ ਦੇ ਲਾਇਕ ਨਹੀਂ ਕਰਾਂ, ਫਿਰ ਮੈਂ ਤੁਹਾਡੇ ਅੰਦਰ ਪਰਮੇਸ਼ੁਰ ਦੇ ਪ੍ਰਤੀ ਉਹ ਗੈਰਤ ਜਿਹੜੀ ਮੈਂ ਚਾਹੁੰਦਾ ਕਿ ਜਾਗੇ ਉਹ ਫਿਰ ਮੈਂ ਜਗਾ ਸਕਦਾ। ਉਹਦੇ ਲਈ ਜ਼ਰੂਰੀ ਹੈ ਕਿ ਜਦੋਂ ਅਸੀਂ ਤੁਹਾਨੂੰ ਕਹੀਏ ਵੀ ਕੁਰਬਾਨੀ ਕਰੋ ਪਰਮੇਸ਼ੁਰ ਦੇ ਲਈ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਅਸੀਂ ਤੁਹਾਨੂੰ ਕੁਰਬਾਨੀ ਕਰਕੇ ਦਿਖਾਈਏ। ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਕਹੋ ਆਪ ਦੇ ਤੁਸੀਂ ਭੱਜੇ ਫਿਰਦੇ ਛਦਾਈਆਂ ਵਾਂਗੂ ਅਤੇ ਸਾਨੂੰ ਕਹਿੰਦੇ ਵੀ ਕੁਰਬਾਨੀ ਕਰੋ, ਅਸੀਂ ਕੱਲ੍ਹ ਹੀ ਕਰੀਏ। ਸੋ ਇਹ ਜ਼ਰੂਰੀ ਆ, ਇਸ ਲਈ ਬੁੱਧੀ ਦਾ ਹੋਣਾ ਜ਼ਰੂਰੀ ਆ। ਨਵੇਂ ਜਨਮ ਦੇ ਵਿੱਚ ਬੁੱਧੀ ਜਦੋਂ ਸਾਨੂੰ ਮਿਲਦੀ ਹੈ ਨਾ
फिर असी छोटी तो छोटी चीज़ नूं भी बड़ी बरीकी दे नाल समझण दी कोशिश करदे आ कि साडे कोलों कुछ गलत ना हो जाए कि असी परमेश्वर दे इंतजाम दे खिलाफ ना चले जाइए। तो अज वचन खुदा दा सानूं वादा करदा आ जे किसे कोल बुद्ध दा घाटा आ तो वह मेरे कोलों मंगे मैं बिना अलामे तो। तो बुद्ध की प्राप्ति का फायदा की है? नंबर एक तो वचन च साफ करके लिखा यदि प्राप्ति सोने ते चांदी नालों हीरे मोती जवाहरातां नालों भी बहुमुल्ले है। की है भला यदि प्राप्ति इन्हां सारी चीज़ों का की है? बहुमुल्ले है। दोने भरा से ना बराबर बराबर 90-90 हज़ार करोड़ रुपए के मालक, एक कंगाल होके बैठा, एक 2.5 लाख मालक बन गया है ना, 1.5 लाख करोड़ का मालक बन गया 90 हज़ार करोड़ तो, दूजा कंगाल हो के बैठा, दूजे दी कुरकियां होन डईआं, दूजे नूं समण आउण डए आ, कादे लई भला? किते ना किते बुद्धि दे विच गड़बड़ होई, किते ना किते बुद्धि दे नाल फैसला नहीं लिया, बुद्धि तो बाहर होके फैसला लिया तो सब कुछ की हो गया, खत्म हो गया। इस करके साडे कोल सब कुछ होवे पर अगर परमेश्वर की बुद्ध नहीं है तो वह किसी भी काम की नहीं। पर जे परमेश्वर की बुद्ध आ तो वचन च लिखा जिन्हों को बुद्ध आ उन्होंने थोड़े दे विच भी किसी चीज़ की कभी घटी नहीं होती। जिन्हों के कोल बुद्ध आ उन्होंने थोड़े विच भी कदे किसी चीज़ की घटी नहीं आती। तो जिन्हों को बुद्ध नहीं आ उन्हों को भावें संसार का सब कुछ ही हो फिर भी उन्होंने घटी घटी रही है, कदे सुकून देना कदे चैन देना जीवन जी सकते नहीं है। इसलिए असी फैसला लेना अज जे सानू बुद्ध का घाटा है तो असी क्यों मंगीए? परमेश्वर को मंगिए। मंगनी कादे लई? बुद्ध इस संसार नू पाउण दे लई नहीं बल्कि इस चीज़ नू पाउण दे लई कि परमेश्वर असी तेरी इच्छा के अनुसार चल सकी। जिस काम के लिए तो सानू बुलाया उस काम नू असी अपने जीवन दे विच पूरा कर सकी। अपने अखां नू बंद करदे आ, सिरां झुकाउंदे आ, थोड़ी देर दे लई अज दे वचन दे वास्ते उहदा शुक्र करिए। हालेलुया, तेरा धन्यवाद करते पिता जी तेरे चंगे वचनों के वास्ते जो जीवन देंदे हन खुदावन। तेरा वचन साड़ी जिंदगी है खुदावन, और जेडे इस वचन की अहमियत नू समझदे ने खुदावन ओही तेरे उस जीवन नू पा सकणगे। हालेलुया हालेलुया हालेलुया, तेरा शुक्र हो, तेरा शुक्र हो, तेरा शुक्र। धन्यवाद। ना कुछ लाए इस दुनिया में, ना कुछ लाए इस दुनिया में, ना कुछ ले जा सकते हैं, ना कुछ ले जा सकते हैं। हालेलुया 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 हालेलुया। ना कुछ लाए इस दुनिया में, ना कुछ लाए इस दुनिया में, ना कुछ ले जा सकते हैं, ना कुछ ले जा सकते हैं। यीशु है दुनिया का नूर, यीशु है दुनिया का नूर। हालेलुया, यीशु है दुनिया का नूर, यीशु है दुनिया का नूर। हालेलुया, पूरी शिफा पा सकते हैं, पूरी शिफा पा सकते हैं। हालेलुया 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 हालेलुया। ना कुछ लाए इस दुनिया में, ना कुछ लाए इस दुनिया में, ना कुछ ले जा सकते हैं, ना कुछ ले जा सकते हैं। हालेलुया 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 हालेलुया। तेरा धन्यवाद देते हैं खुदावंद आज के अच्छे समय के लिए, तेरे वचनों के लिए खुदावंद, तेरे लोगों के लिए जिन्होंने तेरे वचन को सुना। तेरा वचन हर एक जिंदगी में बसे और हर जिंदगी तेरे अनुसार चलने वाली हो जाए खुदावंद। जो आगे भी ऑनलाइन सुने सब ना
जिंदगियों के ऊपर तेरी दया को मांग लेते हैं खुदावंद, हमारी प्रार्थना को सुन ले मसीह यीशु के नाम में। अब हमारे खुदावंद यीशु मसीह का फजर, खुदा बाप की मोहब्बत, पाक रूह की संगत अब से लेकर हमेशा तक उसके तमाम लोगों के साथ बनी रहे। आमीन। हालेलुया। सब जय मसीह की। खुदा का दिन आलो जी।